प्राइम एशिया टैलीविजन वेख रहे समुचे दर्शकों दविंदर सिंह बैनीपाल वालों प्यार अदब सहित सत श्री अकाल। प्राइम टाइम विद बैनीपाल विच तुहाडा सभना का हार्दिक स्वागत है। दोस्तों साढ़े जुगड़े बहुत सारिया चंगिया घटनावां वापरदियां ने अते कुछ एक इस तरह घटनावां वापर जांदियां ने जिहड़ियां हर इंसान के धुर अंदर तक लै जांदियां ने। वह चीसा वह हुकां वह हावां इंसान नूं जिंदगी पर चेते रहिंदियां ने। किसी का दोस्त किसी का मित्र किसी का रिश्तेदार किसी का पुत किसी का धी ते जां फिर किसी का माँ बाप जदों भी इन्हां परिस्थितियां दे विच दी गुजरदा है ते उसे नूं पता हुंदा है। कहिंदे जदों दूसरे दे घर आग लगदी है ते असीं उस नूं बसंतर देवता आखदे हां, पर जदों उह घर साडे आ वड़दी है फिर सानूं पता लगदा है कि उह किन्नी हद तक घातक सिद्ध हुंदी है। सो बहुत सारियां अगां बीते कई दहाकियां तों लगदियां आ रहियां ने, पर हुण कम्यूनिटी इस पासे वाल काफ़ी सुचेत होंदी जा रही है ते कम्यूनिटी नूं सुचेत करन दे विच साढ़े भाईचारे दा माण हन सरजेंट जय खोसा। वह अपनियां सेवावां बहुत बेहतरीन तरीके नाल निभा रहे ने। सो अज वह भी साढ़े स्टूडियो दे विच हाजिर रहणगे अते इस दे नाल जदों भी कितें कोई माड़ी घटना वापरदी है ते असीं अक्सर साढ़े भाईचारे नूं अते भाईचारे दीआं कुछ एक संस्थावां जिन्हां दे विच साढ़े गुरद्वारे मंदिर मस्जिद जिन्हां तों सानूं चिरोकणे समें तों आस है कि वह क्यों नहीं अगे आते, क्योंकि असी जदों भी कदे कोई भीड़ बनती है जिथों सानू आस होया करती है उस उत्ते गिले भी सानू होया करते हैं। सो हुण उस आस उम्मीद ते बहुत सारिया इस तरह दीआं संस्थावां ने जिहड़ियां तुहाडियां आसां उम्मीदां ते खरा उतरन की कोशिश विच लगियां होईयां ने। गुरद्वारा कलगीधर दरबार एबसफोर्ड के मुख प्रबंधक मुख सेवादार सरबजीत सिंह सराय वह भी अज साडे स्टूडियो विच ने। सराय साहब अते जय खोसा दे नाल साडी खुली गलबात इसे पहलू दे उत्ते विचारी जाएगी कि यह घटनावां क्यों वापरदियां ने, इन्हां नूं ठल किस तरीके पाई जावे ते यह की कुछ कर रहे हैं। आओ सब तो पहलां जय खोसा अते सरजीत सराय जी नूं जीआं नूं आखिए स्वागत है जी। हाँ जी, वाहेगुरु जी का खालसा वाहेगुरु जी की फतेह जी। खोसा साहब स्वागत है तुहाडा। मेरे वल्लों तुहाडे सारे स्रोतियां नूं प्यार भरी सति श्री अकाल ते सानूं इत्थे लिआउण दा तुहाडा शुक्रिया। सराय साहब, सब तो पहलां मैं तुहानूं इस गल की मुबारकबाद देनी चाहुंदा क्योंकि अक्सर भाईचारा सिर जोड़ के यह गल करता है कि जदों भी कितने कोई गोली चलती है कोई दुर्घटना वापरती है किधर साढ़े गुरद्वारा साहबाना वाले कितने है। हुण सब तो पहला मैं तुहानूं जिथे वधाई देनी चाहुंदा क्योंकि आपां अज जिहड़ा एक खास फोरम तुसीं करवाउण जा रहे हो, सब तो पहला मैं चाहुंदा कि उहदे मोटे जे रूप दे विच दस दिओ कदों हो रहा कितने हो रहा, फिर बरीकी नाल आपां गल करिए। हाँ जी, इस फोरम का नाँ रखा गया आ कम्यूनिटी सेफ्टी मीटिंग। अच्छा जी, जिहड़ी कि इसका एक पहली मीटिंग हो चुकी है मार्च 4 नूं ते जिहड़े मापिआं दा संगतां दा रुझान देख के ते अगे अगाऊं विचारां करन दे वास्ते हुण वड्डी एक होर मीटिंग तय की गई है जिहड़ी कि मार्च 18 दिन शनिवार नूं 4:30 वजे दरवाजे खुलने ने ते 5 वजे आरंभ हो जाणी है। पर आ कि गुरद्वारा साहब की बजाए असीं लोकेशन चेंज की आ इस मीटिंग का ਜਾਂ ਥੀਮ ਜਿਹਾ ਦੇਖ ਕੇ ਕਿਉਂਕਿ ਉੱਥੇ ਸਵਾਲ ਉੱਤਰ ਹੋਣੇ ਨੇ ਅਤੇ ਮੋਡ ਸਕੂਲ ਆ ਐਬਸਪੋਰਟ ਦੇ ਵਿੱਚ। ਅੱਛਾ, ਸੋ ਮੋਡ ਸਕੂਲ ਦੇ ਵਿੱਚ ਇਹ ਮੀਟਿੰਗ ਜਿਹੜੀ ਆਯੋਜਿਤ ਕੀਤੀ ਗਈ 18 ਮਾਰਚ। ਹਾਂਜੀ, 18 ਮਾਰਚ ਨੂੰ ਜੀ। ਮੈਂ ਜੀ ਤੁਹਾਡੇ ਵੱਲ ਆਉਂਦੇ ਹਾਂ, ਇੱਕ ਪੁਲਿਸ ਔਫਿਸਰ ਹੋਣ ਦੇ ਨਾਤੇ ਹੁਣ ਤੁਹਾਡੀਆਂ ਜ਼ਿੰਮੇਵਾਰੀਆਂ ਦੇ ਵਿੱਚ ਕੁਝ ਕੁ ਦਿਨ ਪਹਿਲਾਂ ਹੋਰ ਚੋਖਾ ਵਾਧਾ ਹੋਇਆ, ਉਸ ਗੱਲ ਦੀ ਅਦਾਰਾ ਪ੍ਰਾਈਮ ਏਸ਼ੀਆ ਤੁਹਾਨੂੰ ਮੁਬਾਰਕਬਾਦ ਦਿੰਦਾ, ਤੁਹਾਨੂੰ ਤਰੱਕੀ ਮਿਲੀ ਹੈ ਹੋਰ ਸਰਜੈਂਟ ਅਤੇ ਅਹੁਦੇ ਤੁਸੀਂ ਬਿਰਾਜਮਾਨ ਹੋ, ਜਿੱਥੇ ਤੁਹਾਡੀ ਤਰੱਕੀ ਹੋਈ ਹੈ ਜ਼ਿੰਮੇਵਾਰੀਆਂ ਵਿੱਚ ਵੀ ਕਾਫੀ ਵਾਧਾ ਹੋਇਆ ਹੋਣਾ ਜੀ। ਬਿਲਕੁਲ ਜੀ, ਕਿਸੇ ਵੀ ਕੰਮ ਨੂੰ ਤੁਸੀਂ ਕਰਦੇ ਆ ਤੁਹਾਡੀਆਂ ਜ਼ਿੰਮੇਵਾਰੀਆਂ ਤੁਹਾਨੂੰ ਨਿਭਾਉਣੀ ਪੈਂਦੀ, ਚਾਹੇ ਛੋਟੀ ਹੋਵੇ ਵੱਡੀ ਹੋਵੇ, ਕੰਮ ਤੁਹਾਨੂੰ ਬੜੀ ਹੀ ਸੁਹਿਰਦਤਾ ਨਾਲ ਕਰਨਾ ਹੀ ਪੈਣਾ ਜੀ। ਰੈਂਕ ਮੇਰੇ ਲਈ ਉਹ ਇੰਨਾ ਮੈਟਰ ਨਹੀਂ ਕਰਦਾ, ਬੱਚੇ ਜਿਹੜੇ ਬਚਣੇ ਚਾਹੀਦੇ ਸਾਡੇ ਉਹ ਜ਼ਿਆਦਾ ਜ਼ਰੂਰੀ ਹੈਗਾ। ਹੁਣ ਬੱਚਿਆਂ ਨੂੰ ਬਚਾਉਣ ਵਾਸਤੇ ਫੋਰਮ ਪਹਿਲਾਂ ਵੀ ਹੁੰਦੇ ਰਹੇ ਆ, ਫੋਰਮ ਹੁਣ ਇਹ ਵੀ ਹੋਣ ਜਾ ਰਿਹਾ ਹੈ। ਮੈਂ ਆਪਾਂ ਬਹੁਤੀ ਬਰੀਕੀ ਵਿੱਚ ਨਾ ਜਾਈਏ, ਥੋੜ੍ਹੇ ਸ਼ਬਦਾਂ ਵਿੱਚ ਕਹਿਣਾ ਹੋਵੇ ਇਹਦਾ ਬਾਕੀ ਫੋਰਮਸ ਦੇ ਨਾਲੋਂ ਕੀ ਫਰਕ ਹੋਏ? ਦੇਖੋ, ਜਿੰਨੇ ਵੀ ਫੋਰਮ ਹੁੰਦੇ ਆ ਮੇਰੇ ਹਿਸਾਬ ਨਾਲ ਸਾਰੇ ਹੀ ਚੰਗੇ ਕਦਮ ਹੈਗੇ ਆ। ਆਪਾਂ ਐਟਲੀਸਟ ਇਹ ਮੰਨਣ ਨੂੰ ਤਿਆਰ ਹੋ ਰਹੇ ਹਾਂ ਕਿ ਸਾਡੇ 'ਚ ਪ੍ਰੋਬਲਮ ਹੈਗੀ ਹੈ, ਸਾਨੂੰ ਪਈ ਹੋਈ ਸਾਡੇ 'ਤੇ ਭੀੜ ਹੋਣਾ, ਉਹਨੂੰ ਕਈ ਫੋਰਮ ਹੱਲ ਲੱਭਣ ਲਈ ਹੋਏ ਆ, ਕਈ ਪੇਰੈਂਟਸ ਅਤੇ ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਨੂੰ ਹੋਏ ਆ। ਇਸ ਫੋਰਮ ਦਾ ਜਿੱਥੇ ਤੱਕ ਮੈਨੂੰ ਪਤਾ ਜੋ ਸਾਡੀ ਪਾਰਟੀਸਪੇਸ਼ਨ ਰਹੂਗੀ ਇਹਦੇ ਵਿੱਚ ਉਹਦਾ ਹੈਗਾ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਵਧਾਈ ਜਾਵੇ ਕਿ ਕਿਵੇਂ ਬੱਚਿਆਂ ਨੂੰ ਬਚਾਈਏ ਇਸ ਕੰਮ ਦੇ ਵਿੱਚ ਜਾਣ ਤੋਂ ਪਹਿਲਾਂ, ਜਾਂ ਜਿਹੜੇ ਬੱਚੇ ਲੱਗੇ ਹੋਏ ਆ ਉਹਨਾਂ ਨੂੰ ਕਿਵੇਂ ਕੱਢਿਆ ਜਾਵੇ। ਇਹ ਜਿਹੜੇ ਪ੍ਰੋਗਰਾਮ ਸਾਡੇ ਕੋਲ ਮੁਹੱਈਆ ਹੈਗੇ ਸਾਡੇ ਕੋਲ ਕਰ ਸਕਦੇ ਹਾਂ ਲੋਕਾਂ ਨੂੰ, ਅਸੀਂ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦੇਵਾਂਗੇ ਉੱਥੇ। ਸੋ ਥੋੜ੍ਹਾ ਜਿਹਾ ਟੋਪਿਕ ਇਹਦੇ ਡਿਫਰੈਂਟ ਹੋਣਗੇ ਇਸ ਫੋਰਮ ਦੇ। ਹੁਣ ਸਰਾਏ ਸਾਹਿਬ, ਤੁਸੀਂ ਮੁੱਖ ਸੇਵਾਦਾਰ ਹੋ ਗੁਰਦੁਆਰਾ ਸਾਹਿਬ, ਇਹ ਬਹੁਤ ਸਮਾਂ ਹੋ ਗਿਆ ਵੈਸੇ ਤਾਂ, ਕਹਿੰਦੇ ਜਦੋਂ ਵੀ ਕੋਈ ਵੀ ਨੇਕ ਕੰਮ ਕਰੀਏ ਉਸ ਵਿੱਚ ਦੇਰੀ ਨਹੀਂ ਹੁੰਦੀ, ਜਦੋਂ ਮਰਜ਼ੀ ਸ਼ੁਰੂ ਕਰ ਲਈ ਉਹ ਚੰਗਾ ਹੀ ਹੁੰਦਾ। ਹਾਂਜੀ,
ਪਹਿਲਾਂ ਤੁਸੀਂ ਕਦੀ ਸੋਚਿਆ ਸੀ ਕਿ ਇਹ ਕੰਮ ਕੀਤਾ ਜਾਵੇ ਜਾਂ ਪਹਿਲਾਂ ਵੀ ਕੀਤੇ? ਪਹਿਲਾਂ ਐਬਸਫੋਰਡ ਦੇ ਵਿੱਚ ਕਮਿਊਨਿਟੀ ਸਰਵਿਸਿਸ ਹੈਗੀਆਂ, ਉੱਥੇ ਮੇਰੀ ਵਾਈਫ ਉਹਨਾਂ ਦੇ ਨਾਲ ਬਕਾਇਦਾ ਫੈਮਿਲੀ ਐਜੂਕੇਟਰ ਬਤੌਰ ਕੰਮ ਕਰਦੀ ਆ। ਸੋ ਜਦੋਂ ਉਹਨਾਂ ਨੂੰ ਲੋੜ ਪੈਂਦੀ ਆ, ਮੈਂ ਆਪਣੇ ਮਾਧਿਅਮ ਦੇ ਰਾਹੀਂ, ਮੇਰੇ ਕੋਲ ਘੱਟ ਤੋਂ ਘੱਟ 650 ਦੇ ਕਰੀਬ ਮੇਰੇ ਸੈੱਲ ਫੋਨ ਦੇ ਵਿੱਚ ਸੈੱਲ ਫੋਨਸ ਹੈਗੇ ਆ। ਮੈਂ ਹਮੇਸ਼ਾ ਹੀ ਉਹਨਾਂ ਨੂੰ ਸੁਨੇਹੇ ਬਾਹਰ ਭੇਜਦਾ, ਬਕਾਇਦਾ ਖੁਦ ਫੋਨ ਕਰਕੇ ਵੀ ਪਹਿਲੋਂ ਕਰਦਾ ਰਿਹਾ। ਪਰ ਜਦੋਂ 10 ਸਤੰਬਰ 2015 ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਬਤੌਰ ਮੁੱਖ ਸੇਵਾਦਾਰ ਮੈਂ ਸੇਵਾ ਸੰਭਾਲੀ ਆ, ਕੁਦਰਤੀ ਉਸੇ ਦਿਨ ਨੂੰ ਹੀ ਐਬਸਫੋਰਡ ਮੇਅਰ ਅਤੇ ਪੁਲਿਸ ਚੀਫ ਵੱਲੋਂ ਇੱਕ ਫੋਰਮ ਰੱਖਿਆ ਗਿਆ ਸੀ ਜਦੋਂ ਟਾਊਨ ਹਿੱਲ ਸਾਈਡ 'ਤੇ ਗੋਲੀ ਚੱਲੀ ਸੀ। ਸੋ ਉਹਦੇ ਵਿੱਚ ਵੀ ਮੈਂ ਚਾਰਜ ਸੰਭਾਲਦਿਆਂ ਸਾਰੀ ਉਸੇ ਸ਼ਾਮ ਮੈਂ ਦੌੜ ਕੇ ਅਤੇ ਉੱਥੇ ਤੱਕ ਪਹੁੰਚਿਆ। ਔਰ ਉੱਥੇ ਜਾ ਕੇ ਮੈਂ ਭਾਵੁਕਤਾ ਦੇ ਨਾਲ ਹੀ 7 ਮਿੰਟ ਦੀ ਮੇਰੀ ਸਪੀਚ ਸੀ, ਮੈਂ ਬੋਲਿਆ ਕਿ ਮੈਂ ਯੂਥ ਦੇ ਭਲੇ ਵਾਸਤੇ ਸਾਡਾ ਫਰਜ਼ ਬਣਦਾ, ਮੈਂ ਹਮੇਸ਼ਾ ਹੀ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰੂੰਗਾ। ਪਿੱਛੋਂ ਕੁਝ ਹੋਰ ਜਾਣਾ ਕਰਕੇ ਬਿਜ਼ੀ ਹੋਣ ਕਰਕੇ ਨਹੀਂ ਹੋਇਆ। ਹੁਣ ਜਿਹੜੀ ਲੇਟੈਸਟ ਗੋਲੀ ਚੱਲੀ ਆ, ਉਹ ਮੇਰੇ ਘਰ ਦੇ ਵਿੰਡੋ ਦੇ ਵਿੱਚੋਂ ਮੈਂ ਦੇਖਦਾ ਸੀ ਪੁਲਿਸ ਖੜ੍ਹੀ ਆ, ਬੱਚਾ ਮਰ ਰਿਹਾ। ਫਿਰ ਮੈਂ ਇਹ ਚੀਜ਼ ਸਮਝਦਿਆਂ ਹੋਇਆ ਕਿ ਮਾਨਵਤਾ ਦੇ ਨਾਤੇ ਅਤੇ ਬਕਾਇਦਾ ਸੰਸਥਾਗਤ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਕਲਗੀਧਰ ਦਰਬਾਰ ਵੱਲੋਂ ਵੀ ਮੇਰੀਆਂ ਕੁਝ ਜ਼ਿੰਮੇਵਾਰੀਆਂ ਹੋਣ ਦੇ ਨਾਤੇ, ਫਿਰ ਸਿੱਖ ਧਰਮ ਦੇ ਅੰਦਰ ਅਸੀਂ ਜਦੋਂ ਵੀ ਅਰਦਾਸ ਕਰਦੇ ਹਾਂ ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਸਰਬੱਤ ਦਾ ਭਲਾ ਕਰਨ ਵਾਲੀ ਪਰਪਕਾਰੀ ਕੌਮ ਦੇ ਆਪਦੇ ਜਿਹੜੇ ਬੱਚੇ ਨੇ ਉਹ ਅੱਜ ਹਰੇਕ ਦੂਜੇ ਚੌਥੇ ਦੇ ਹਫ਼ਤੇ ਪਿੱਛੋਂ ਮਰ ਰਹੇ ਨੇ, ਅਤੇ ਕਿ ਅਸੀਂ ਅਵੇਸਲੇ ਹੋ ਕੇ ਨਹੀਂ ਬਹਿ ਸਕਦੇ, ਸਾਡਾ ਧਰਮ ਸਾਨੂੰ ਨਹੀਂ ਸਿਖਾਉਂਦਾ। ਸੋ ਇਹ ਸੀ ਇਹਦਾ ਪਿਛੋਕੜ ਕੇ ਮਨ ਦੇ ਵਿੱਚ ਕਿਉਂ ਉਪਜਿਆ ਸਾਰਾ ਕੁਛ। ਔਰ ਪਹਿਲਾਂ ਵੀ ਫੋਰਮਸ ਦੇ ਵਿੱਚ ਮੈਂ ਹਿੱਸਾ ਪਾਉਂਦਾ ਰਿਹਾ ਜਿਹੜੇ ਹੁੰਦੇ ਰਹੇ, ਪਰ ਖੁਦ ਹੁਣ ਇਹ ਪਹਿਲੀ ਵਾਰੀ ਇੱਕ ਵੱਡੇ ਪੱਧਰ 'ਤੇ ਯਤਨ ਕਰ ਰਹੇ ਹਾਂ ਕਿ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਅਸੀਂ ਆਪਣੇ ਬੱਚਿਆਂ ਨੂੰ, ਜਿਹੜੇ ਬੱਚੇ ਸਾਡੀ ਕੁਰਾਹੀ ਪੈ ਚੁੱਕੇ ਨੇ, ਉਹ ਕਿਸੇ ਮਾਂ ਦਾ ਬੱਚਾ ਹੈ, ਕਿਸੇ ਬਾਪ ਦਾ, ਕਿਸੇ ਭੈਣ ਦਾ ਭਰਾ ਆ, ਅਤੇ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ ਬੱਚੇ ਨੂੰ ਪੇਟ ਵਿੱਚ ਨਿਮਣ ਤੋਂ ਲੈ ਕੇ ਉਹਦੀ 9 ਮਹੀਨੇ ਪਾਲਣਾ ਕਰਨ ਤੋਂ ਉਪਰੰਤ, ਛੋਟੇ ਇੱਕ ਇੱਕ ਦਿਨ ਇੱਕ ਇੱਕ ਪਾਲ ਬੱਚੇ ਨਾਲ ਬਤੀਤ ਕੀਤਾ। ਔਰ ਬੱਚਾ ਜਦੋਂ ਅੱਖਾਂ ਸਾਹਮਣੇ ਮਰ ਰਿਹਾ, ਮਰਦਾ ਬੜਾ ਇੱਕ ਮਾਂ ਵਾਸਤੇ ਔਖਾ ਹੁੰਦਾ ਹੈ, ਅਤੇ ਬੀਇੰਗ ਅ ਸਿੱਖ ਸਾਡਾ ਫਰਜ਼ ਬਣਦਾ ਕਿ ਅਸੀਂ ਇਹੋ ਜਿਹੇ ਕਰਕੇ ਇਸ ਅੱਗ ਤੋਂ ਆਪਣੇ ਬੱਚਿਆਂ ਨੂੰ ਬਚਾ ਸਕੀਏ ਜੀ। ਖੁਸ਼ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ, ਬਹੁਤ ਪਤੇ ਦੀ ਗੱਲ ਹੈ, ਉਹ ਕਈ ਰਿਸ਼ਤਿਆਂ ਦੇ ਵਿੱਚ ਇਨਸਾਨ ਬੱਝਿਆ ਹੁੰਦਾ, ਜਿੱਥੇ ਜਿੱਥੇ ਤੰਦਾਂ ਜੁੜੀਆਂ ਹੁੰਦੀਆਂ, ਜਦੋਂ ਕੋਈ ਇਸ ਤਰ੍ਹਾਂ ਦੀ ਅਣਸੁਖਾਵੀ ਘਟਨਾ ਵਾਪਰਦੀ ਹੈ, ਦੂਰ ਤੱਕ ਦਰਦ ਹੁੰਦਾ ਅਤੇ ਦਰਦ ਉਮਰ ਭਰ ਨਾਲ ਹੀ ਰਹਿੰਦਾ। ਹੁਣ ਤੁਸੀਂ ਬਹੁਤ ਲੰਬੇ ਸਮੇਂ ਤੋਂ ਬਹੁਤ ਚੰਗੇ ਤਰੀਕੇ ਨਾਲ ਬਿਹਤਰੀਨ ਸੇਵਾਵਾਂ ਦੇ ਰਹੇ ਹੋ, ਬਹੁਤ ਸਾਰੇ ਲੋਕ ਨੇ ਖਾਸ ਕਰਕੇ ਨੌਜਵਾਨ ਵਰਗ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਵਾਪਸ ਮੋੜ ਕੇ ਲਿਆਉਂਦੇ, ਸੰਖੇਪ ਦੇ ਵਿੱਚ ਦੱਸਣਾ ਹੋਵੇ ਕੋਈ ਹੈ ਕੋਈ ਗਿਣਤੀ ਮਿਣਤੀ ਜੀ ਕਿੰਨੇ ਕੁ ਮੁੜੇ ਆਏ ਹੋਣਗੇ? ਦੇਖੋ, ਮੈਂ ਐਗਜ਼ੈਕਟ ਨੰਬਰ ਨਹੀਂ ਮੈਂ ਕੋਈ ਦੇ ਸਕਦਾ, ਕਿਉਂਕਿ ਫਾਈਲਾਂ ਕਾਫੀ ਐਕਟਿਵ ਫਾਈਲਾਂ ਚੱਲ ਰਹੀਆਂ। ਜਿਹੜਾ ਸਾਡਾ ਐਗਜ਼ਿਟਿੰਗ ਪ੍ਰੋਗਰਾਮ ਸੀਗਾ, ਇਹ ਨਵੰਬਰ ਦੇ ਵਿੱਚ ਲਾਂਚ ਕੀਤਾ ਗਿਆ ਸੀਗਾ, ਇਹਨੂੰ ਹਜੇ ਕੁਛ ਮਹੀਨੇ ਹੋਏ ਇਸ ਪ੍ਰੋਗਰਾਮ ਨੂੰ ਲਾਂਚ ਕੀਤਿਆਂ ਨੂੰ। ਔਰ ਉਹਦੇ 'ਚ ਸਾਡੇ ਕੋਲ ਕੋਈ 13 ਤੋਂ ਉੱਪਰ ਜਿਹੜੇ ਵਿਅਕਤੀ ਜਿਹੜੇ ਵੱਡੇ ਪੱਧਰ 'ਤੇ ਇਸ ਗੈਂਗਸ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਸਾਨੂੰ ਫੋਨ ਆਏ, ਉਹਨਾਂ ਨਾਲ ਸਾਡਾ ਰਾਬਤਾ ਬਣਿਆ, ਉਹਨਾਂ ਦੇ ਉੱਤੇ ਬਕਾਇਦਾ ਕੰਮ ਕੀਤਾ ਜਾ ਰਿਹਾ। ਪਰ ਇਹ ਗੱਲ ਸਮਝ ਲੈਣੀ ਬੜੀ ਜ਼ਰੂਰੀ ਹੈ ਕਿ ਜਿਹੜੀ ਬਿਮਾਰੀ 10-15 ਸਾਲ ਪੁਰਾਣੀ ਹੋਵੇ, ਉਹਨੂੰ ਇੱਕ ਰਾਤ 'ਚ ਜਾਂ 2 ਰਾਤਾਂ 'ਚ ਹੱਲ ਨਹੀਂ ਕੀਤਾ ਜਾ ਸਕਦਾ। ਉਹਨਾਂ 'ਤੇ ਬਕਾਇਦਾ 2 ਸਾਲ ਦਾ ਸਾਡਾ ਇਹ ਪਾਇਲਟ ਪ੍ਰੋਜੈਕਟ ਹੈਗਾ, ਜਿਹਦੇ ਦਿਨ ਕਾਉਂਸਲਿੰਗ ਦਿੱਤੀ ਜਾਂਦੀ ਹੈ, ਟ੍ਰੇਨਿੰਗ ਦਿੱਤੀ ਜਾਂਦੀ ਹੈ, ਇੰਪਲੋਇਮੈਂਟ ਦੇ ਜੁਗਾੜ ਕੀਤੇ ਜਾਂਦੇ। ਸੋ ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਚੀਜ਼ਾਂ ਮੁਹੱਈਆ ਕਰਵਾਈਆਂ ਜਾਂਦੀਆਂ। ਸੋ ਫਿਰ ਉਹ ਜਿਹੜੇ ਬੱਚੇ ਹੈਗੇ ਛੱਡ ਕੇ ਬਾਹਰ, ਕਿਉਂਕਿ ਉਹਨਾਂ ਨੂੰ ਕੋਈ ਨਵਾਂ ਰਾਹ ਦਿਖਾਉਣਾ ਪੈਣਾ, ਕਿਉਂਕਿ ਜਿਹੜਾ ਬੱਚਾ 5-7 ਸਾਲ ਇਸ ਕੰਮ 'ਚ ਲੱਗਿਆ ਹੋਇਆ, ਉਹਨੇ ਕਿਸੇ ਨਵੇਂ ਮੌਕੇ ਤੋਂ ਬਿਨਾਂ ਉਹ ਚੀਜ਼ ਛੱਡਣੀ ਨਹੀਂ ਪਹਿਲਾਂ। ਸੋ ਇਸ ਤਰ੍ਹਾਂ ਦਾ ਹੁਣ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ 13 ਨੰਬਰ ਵੀ ਕੋਈ ਥੋੜ੍ਹੇ ਨਹੀਂ ਹੁੰਦੇ, ਜਿਸ ਉੱਤੇ ਤੁਸੀਂ ਕੰਮ ਕਰ ਰਹੇ ਹੋ, ਦੱਸ ਦਿਓ ਵੱਡੇ ਪੱਧਰ 'ਤੇ ਜਿਹੜੀ ਇਨਵੋਲਵ ਨੇ, ਪਰ ਨਾਲ ਨਾਲ ਹਰ ਦੂਜੇ ਚੌਥੇ ਦਿਨ ਜਦੋਂ ਕੋਈ ਕੰਨ ਦੇ ਵਿੱਚ ਇਸ ਤਰ੍ਹਾਂ ਦੀ ਖਬਰ ਪੈਂਦੀ ਹੈ ਕਿ ਕਿਤੇ ਨੌਜਵਾਨ ਲਗਭਗ 20-22 ਸਾਲ ਤੋਂ ਲੈ ਕੇ 27-28 ਵਰ੍ਹਿਆਂ ਤੱਕ ਹੀ ਉਮਰ ਦੇ ਨੌਜਵਾਨ ਨੇ ਜਿਹੜੇ ਇਸ ਹਿੰਸਾ ਦੇ ਵਿੱਚ ਮਾਰੇ ਜਾ ਰਹੇ ਆ, ਉਹ ਜਦੋਂ ਤੁਹਾਨੂੰ ਮਿਲ ਬੈਠਦੇ ਆ, ਉਹ ਕਿਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ? ਦੇਖੋ, ਮੈਨੂੰ ਹਜੇ ਤੀਕਰ ਕੋਈ ਇਹੋ ਜਿਹਾ ਵਿਅਕਤੀ ਨਹੀਂ ਮਿਲਿਆ ਜਿਹਨੇ ਕੋਈ ਗਲਤ ਤਰੀਕੇ ਨਾਲ ਕੋਈ ਬੋਲਿਆ ਹੋਵੇ ਜਾਂ ਡਿਸਰਿਸਪੈਕਟਫੁਲ ਹੋ ਕੇ ਮੇਰੇ ਨਾਲ ਗੱਲਬਾਤ ਕੀਤੀ ਹੋਵੇ। ਆਮ ਬੰਦਿਆਂ ਵਰਗੇ ਬੰਦੇ, ਆਮ ਬੱਚਿਆਂ ਵਰਗੇ ਬੱਚੇ ਆ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਉਹਨਾਂ ਨੂੰ ਬੱਚੇ ਕਹਿੰਦਾ ਹੁੰਦਾ, ਕਿਉਂਕਿ ਉਹਨਾਂ ਦਾ ਕਦੇ ਇਸ ਤਰ੍ਹਾਂ ਨਹੀਂ ਲੱਗਿਆ ਕਿ ਬਹੁਤ ਵੱਡੇ ਗੈਂਗਸਟਰ ਤਾਂ ਉਹਨਾਂ ਨੇ ਕਿਸੇ ਨਾਲ ਮਤਲਬ ਕਿ ਥੱਲੇ ਉਂਗਲ ਚੱਕ ਕੇ ਗੱਲ ਕਰਨੀ ਤੁਹਾਡੇ ਨਾਲ। ਉਹ ਆਪਣੀਆਂ ਗੱਲਾਂ ਸ਼ੇਅਰ ਕਰਦੇ ਆ, ਕਈ ਇਹ ਕਹਿੰਦੇ ਕਿ ਅਸੀਂ ਨਿਕਲ ਨਹੀਂ ਸਕਦੇ ਹੁਣ, ਔਰ ਅਸੀਂ ਫਿਰ ਉਹਨੂੰ ਦੱਸਦੇ ਕਿ ਨਹੀਂ ਨਿਕਲਣ ਦਾ ਰਾਹ ਹੈਗਾ, ਕਿਉਂਕਿ ਨਵੇਂ ਪ੍ਰੋਗਰਾਮ ਹੈਗੇ ਆ, ਇਹ ਪਹਿਲਾਂ ਪ੍ਰੋਗਰਾਮ ਹੈ ਨਹੀਂ ਸੀ। ਸੋ ਆਪਣੇ ਐਕਸਪੀਰੀਅੰਸ ਵੀ ਸ਼ੇਅਰ ਕਰਦੇ ਸਾਡੇ ਨਾਲ ਖੁੱਲ੍ਹ ਕੇ।
पर साडा मंतव उन्हां तों कोई इनफॉर्मेशन लैणा नहीं हुंदा। सो इस करके असीं उन्हां नूं ओह नहीं पुछदे कि उन्हां ने की कीता अपनी लाइफ दे विच, बिल्कुल पहली गल ही असीं उन्हां नूं इह कहिंदे कि साडा सिर्फ मकसद उन्हां नूं इस सिचुएशन चों बाहर कढ़न दा, ना कि एक जिवें कह लो कि दिखा के कैंडी क्यों भी तुसीं आओ तो सानूं हुण इनफॉर्मेशन दिओ, इह कोई लैण देण दा बिजनेस नहीं हैगा। असीं चाहुंदे कि बच्चे बाहर निकल और अनकंडीशनली बाहर निकल इस काम चों। दोस्तों इस वक्त तुसीं प्राइम एशिया टैलीविजन वेख रहे हो, अज साडा इह प्रोग्राम उचेचे तौर ते तुहाडे लई पेश कीता जा रिहा है, भाईचारे वास्ते पेश कीता जा रिहा है। तुसीं खुद वेखणा शुरू कर दिता है ते आले दुआले अपने भैणां भरावां नूं दस दिओ, अज बहुत सारी पुख्ता जानकारी तुहाडे नाल सांझी करनी है। हो सकदा है ते तुसीं इस फोरम नूं 18 मार्च नूं जाके अटेंड वी जरूर करियो, बहुत सारियां सीखण वालियां गल्लां अते होरनां नूं दसण वालियां गल्लां तुहाडे पल्ले पाके उत्थों तुहानूं तुरिया जाएगा। समां इक ब्रेक दा हुंदा जा रिहा है, असीं वापस आउंदे हां। ਤੁਹਾਡੀ ਅਤੇ ਸਾਡੀ ਯਾਨੀ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਮਸਲੇ, ਕੁਝ ਦੇਸ਼ ਦੇ, ਕੁਝ ਪ੍ਰਦੇਸ਼ ਦੇ, ਕੁਝ ਵਿਦੇਸ਼ ਦੇ, ਕੁਝ ਇਤਿਹਾਸ ਦੇ, ਕੁਝ ਮਿਥਿਹਾਸ ਦੇ, ਕੁਝ ਸਮਾਜ ਦੇ, ਕੁਝ ਰਾਜਨੀਤੀ ਦੇ, ਕੁਝ ਚੰਗੇ ਵੀ ਕਦੇ ਕਦੇ ਮਾੜੇ ਵੀ, ਅਸੀਂ ਸਾਰੇ ਮਸਲੇ ਵਿਚਾਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੋਮਵਾਰ ਤੋਂ ਸ਼ਨੀਵਾਰ ਤੱਕ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਐਟ ਪ੍ਰਾਈਮ ਏਸ਼ੀਆ ਟੀਵੀ। ਦੋਸਤੋ ਇੱਕ ਵਾਰੀ ਤੁਹਾਡਾ ਫਿਰ ਸਵਾਗਤ ਕੀਤਾ ਜਾ ਰਿਹਾ, ਆਓ ਅੱਜ ਦੀ ਇਸ ਗੱਲਬਾਤ ਨੂੰ ਹੋਰ ਅੱਗੇ ਤੋਰੀਏ। ਜਿਸ ਤਰ੍ਹਾਂ ਖੋਸਾ ਸਾਹਿਬ ਦੱਸ ਰਹੇ ਨੇ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਜਿਹੜੇ ਇਸ ਤਰ੍ਹਾਂ ਦੇ ਗੈਂਗਸ ਦੇ ਵਿੱਚ ਇਨਵੋਲਵ ਹੋ ਚੁੱਕੇ ਆ, ਪਰ ਜਿਹੜਾ ਤੁਸੀਂ ਫੋਰਮ ਕਰਨ ਜਾ ਰਹੇ ਹੋ ਇਹ ਇੱਕ ਵੱਖਰੇ ਤਰੀਕੇ ਦਾ ਤੁਸੀਂ ਦੱਸ ਰਹੇ ਸੀ ਕਿ ਫੋਰਮ ਹੋਏਗਾ, ਇਸ ਦੇ ਵਿੱਚ ਮੈਨੂੰ ਇਹ ਦੱਸੋ ਜਿਹੜੇ ਗੈਂਗਸ ਦੇ ਵਿੱਚ ਜਾ ਚੁੱਕੇ ਆ ਉਹਨਾਂ ਨੇ ਕਿਵੇਂ ਨਿਕਲਣਾ, ਇਹ 'ਤੇ ਜੈਕ ਖੋਸਾ ਵੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਜਿਹੜਾ ਤੁਹਾਡਾ ਹੋਏਗਾ ਤੁਸੀਂ ਕਿਸ ਮਕਸਦ ਨੂੰ ਲੈ ਕੇ ਇਸ ਨੂੰ ਲਿਖਿਆ ਜੀ? ਹਾਂਜੀ, ਉੱਥੇ ਪਹਿਲੀ ਗੱਲ ਤਾਂ ਉੱਥੇ ਜਿਹੜਾ ਅਸੀਂ ਬਾਹਰ ਪੋਸਟ ਬਣਾ ਕੇ ਵੀ ਵੰਡ ਰਹੇ ਹਾਂ, ਇਨਫੋਰਮੇਸ਼ਨ ਦੇ ਰਹੇ ਹਾਂ, ਉਹਦੇ ਵਿੱਚ ਇੱਕ ਪੰਜਾਬੀ ਵਿੱਚ ਲਾਈਨਾਂ ਲਿਖੀਆਂ ਹੋਈਆਂ ਕਿ ਆਓ ਸਾਰਾ ਭਾਈਚਾਰਾ ਸਿਰ ਜੋੜ ਕੇ ਬੈਠੀਏ ਅਤੇ ਕੋਈ ਹੱਲ ਲੱਭੀਏ। ਸੋ ਇਹਦਾ ਮਤਲਬ ਤੁਸੀਂ ਖੁਦ ਮਹਿਸੂਸ ਕਰਦੇ ਹੋ ਕਿ ਸਾਡਾ ਭਾਈਚਾਰਾ ਹਾਲੇ ਤੱਕ ਸਿਰ ਜੋੜ ਕੇ ਬੈਠਣ ਦੇ ਵਿੱਚ ਇਸ ਕੰਮ ਦੇ ਲਈ ਬਹੁਤੇ ਯਤਨ ਨਹੀਂ ਕਰ ਸਕਿਆ? ਵੱਡੀ ਪੱਧਰ 'ਤੇ ਨਹੀਂ ਜਿੰਨਾ ਕੁ ਚਾਹੀਦਾ ਸੀ, ਕਿਉਂਕਿ ਜਿੰਨੇ ਮੰਨ ਲਓ ਕਿ ਜਿਵੇਂ ਟੈਕਨੋਲੋਜੀ ਵੱਡੀ ਪੱਧਰ 'ਤੇ ਜਿਵੇਂ ਵਧੀ ਆ, ਉਨੇ ਹੀ ਵੱਡੀ ਪੱਧਰ 'ਤੇ ਸਾਨੂੰ ਵੱਧ ਜਾਗਰੂਕਤਾ ਚਾਹੀਦੀ ਸੀ। ਸੋ ਇਵੇਂ ਜਿਹੜਾ ਹੁਣ ਇਹਦੇ ਵਾਸਤੇ ਵੀ ਅਸੀਂ ਸੋਚ ਰਹੇ ਹਾਂ ਕਿ ਉਹ ਸਿਰ ਜੋੜ ਕੇ, ਹਾਂਜੀ ਸਿਰ ਜੋੜ ਕੇ ਬੈਠੀਏ, ਅਤੇ ਕੁਛ ਕੁ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕੋਈ ਉੱਥੇ ਹੱਲ ਲੈ ਕੇ ਆਉਣਾ, ਨਹੀਂ, ਜਿੰਨੀ ਕੁ ਰੱਬ ਦੀ ਦਿੱਤੀ ਮੱਤ ਦੇ ਅਨੁਸਾਰ ਅਸੀਂ ਆਪਣਾ ਪੱਖ ਪੇਸ਼ ਕਰਾਂਗੇ। ਜਿੱਥੇ ਮਾਪੇ ਬੈਠੇ ਨੇ ਉਹ ਹਰੇਕ ਆਣ ਕੇ ਇੱਥੇ ਬੈਠਣ, ਅਤੇ ਉੱਥੇ ਅਤੇ ਇੱਕ ਜ਼ਰੂਰ ਉੱਥੇ ਮੈਂ ਚੀਜ਼ ਪੇਸ਼ ਕਰਨੀ ਚਾਹੂੰਗਾ ਉਸ ਦਿਨ ਕਿ ਦੇਖੋ, ਮੰਨ ਲਓ ਜਦੋਂ ਉੱਥੇ ਪੰਜਾਬ ਦੇ ਵਿੱਚ ਰਹਿੰਦਿਆਂ ਕਣਕਾਂ ਨੂੰ ਅੱਗ ਲੱਗਦੀ ਹੁੰਦੀ ਸੀ, ਇੱਥੇ BC ਦੇ ਜੰਗਲਾਂ ਨੂੰ ਅੱਗ ਲੱਗਦੀ ਆ, ਉਹ ਸੱਗ ਨੂੰ ਬੁਝਾਉਣਾ ਬੜਾ ਜ਼ਰੂਰੀ ਆ, ਜਿੰਨੇ ਤਾਂ ਨੁਕਸਾਨ ਹੋਰ ਜ਼ਿਆਦਾ ਹੁੰਦਾ। ਉਹਨੂੰ ਬੁਝਾਉਣ ਲਈ ਦੋ ਕੁ ਤਰੀਕੇ ਵਰਤੇ ਜਾਂਦੇ ਮੋਟੇ ਤੌਰ 'ਤੇ, ਇੱਕ ਕਿ ਮੰਨੋ ਕਿ ਉਹ ਬਾਲਰੀ ਅੱਗ ਨੂੰ ਕੋਈ ਪਦਾਰਥ ਪਾ ਕੇ ਬੁਝਾਉਣਾ, ਅਤੇ ਦੂਜਾ ਹੈਗਾ ਕਿ ਬਾਕੀ ਰਹਿੰਦੀ ਜਿਹੜੀ ਹੈਗੀ ਉਹਨੂੰ ਡਿਸਕਨੈਕਟ ਕਰਦੇ ਸੀ, ਹਾਂਜੀ ਵਾਹ ਦਿੰਦੇ ਸੀ, ਹਾਂਜੀ, ਅਤੇ ਅੱਗੇ ਅੱਗ ਨਾਲ, ਹਾਂਜੀ, ਜਿੱਥੇ ਹੁਣ ਜਿਹੜਾ ਬੱਚੇ ਉਹ ਥੋੜ੍ਹੇ ਉਸ ਪਾਸੇ ਜਾ ਚੁੱਕੇ ਨੇ, ਮੰਦਭਾਗਾ ਹੈ ਉਹਦੇ ਨਾਲ, ਹੁਣੇ ਜੈਕ ਹੋਸਾ ਹੁਣ ਦੱਸ ਰਹੇ ਸਨ ਕਿ ਇਹਨਾਂ ਕੋਲ ਜਿਹੜੇ ਨਵੇਂ ਪ੍ਰੋਗਰਾਮ ਨੇ ਉਹਨਾਂ ਦੇ ਅਨੁਸਾਰ ਬੜਾ ਸੋਹਣਾ ਕਰ ਰਹੇ ਨੇ, ਆਪਣੀ ਸ਼ੇਅਰ ਕਮਿਊਨਿਟੀ ਕਰ ਰਹੀ ਆ, ਪਰ ਦੂਜੇ ਜਿਹੜੇ ਨਵੀਂ ਰਿਕਰੂਟਿੰਗ ਹੁੰਦੀ ਆ, ਨਵੇਂ ਭਰਤੀ ਕਰਦੇ ਨੇ, ਉਹਨਾਂ ਬੱਚਿਆਂ ਨੂੰ ਪਿਆਰ ਨਾਲ ਕਲਾਵੇ ਵਿੱਚ ਲੈ ਕੇ ਉਹਨਾਂ ਨੂੰ ਵਧੀਆ ਵਧੀਆ ਪ੍ਰੋਗਰਾਮ ਦਿੱਤੇ ਜਾਣ, ਉਹਨਾਂ ਨੂੰ ਬਿਜ਼ੀ ਕੀਤਾ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਸਾਡੀ ਕੌਮ ਦੇ ਵਿੱਚ ਹਰੀ ਸਿੰਘ ਨਲੂਆ ਹੈਗੇ ਆ, ਸੋ ਅਸੀਂ ਜੇ ਦੁਨੀਆ ਵਿੱਚ ਪੋਜ਼ਿਟਿਵ ਦੇ ਸਕਾਰਾਤਮਕ ਰੂਪ ਦੇ ਵਿੱਚ ਅਸੀਂ ਚੰਗਾ ਇਹਦਾ ਨਾਮ ਕਮਾ ਸਕਦੇ ਹਾਂ। ਖੋਸਾ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਹੁਣੇ ਗੱਲ ਕੀਤੀ ਆ, ਉਸ ਫੋਰਮ ਦੇ ਵਿੱਚ ਮੈਨੂੰ ਇਹ ਦੱਸਿਓ, ਆਮ ਤੌਰ 'ਤੇ ਬਹੁਤ ਸਾਰੇ ਮਾਪੇ ਆਉਂਦੇ ਆ, ਉਹਨਾਂ ਦੇ ਬਹੁਤ ਸਾਰੇ ਸਵਾਲ ਵੀ ਹੁੰਦੇ ਹੋਣਗੇ ਕਿ ਜਿਹੜੇ ਇਹਨਾਂ ਨੇ ਪ੍ਰੋਗਰਾਮਾਂ ਲਈ ਕਿਹਾ ਪ੍ਰੈਜੈਂਟੇਸ਼ਨ ਤਿਆਰ ਕੀਤੀ ਆ ਉਹ ਦੇ ਦਿੱਤੀ ਜਾਂਦੀ ਹੈ, ਜਾਂ ਤੁਸੀਂ ਜਿਹੜਾ 10 ਮਿੰਟ ਦਾ 20 ਮਿੰਟ ਦਾ ਤੁਸੀਂ ਔਫਿਸਰ ਜਾਓਗੇ ਉੱਥੇ ਤੁਸੀਂ ਆਪਣਾ ਲੈਕਚਰ ਝਾੜਿਆ ਅਤੇ ਘਰਾਂ ਨੂੰ ਤੁਰ ਗਏ, ਇੰਝ ਹੁੰਦਾ, ਜਾਂ ਜਿਹੜੇ ਲੋਕ ਉੱਥੇ ਆਉਂਦੇ ਆ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਵਾਲ ਹੁੰਦੇ ਨੇ, ਉਹਨਾਂ ਦੇ ਦਿਲ ਦਿਮਾਗ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ, ਉਹਨਾਂ ਨੂੰ ਸਵਾਲ ਪੁੱਛਣ ਦਾ ਮੌਕਾ ਵੀ ਦਿੱਤਾ ਜਾਂਦਾ। ਦਰਅਸਲ ਕਿਵੇਂ ਹੋਏਗਾ ਜੀ? ਦੇਖੋ, ਪਹਿਲਾਂ ਇਹਨਾਂ ਦਾ ਜਿਹੜੀ ਮੈਂ ਦੱਸਿਆ ਸੀ ਇਹਨਾਂ ਨੇ ਕਿ ਇਹ ਮੀਟਿੰਗ ਪਹਿਲਾਂ ਹੋ ਚੁੱਕੀ ਆ ਕੁਛ ਹਫ਼ਤੇ ਪਹਿਲਾਂ, ਔਰ ਉਹਦਾ ਵੀ ਕੋਈ ਬਹੁਤਾ ਨੋਟਿਸ ਨਾ ਇਹਨਾਂ ਕੋਲ ਸੀਗਾ ਨਾ ਸਾਡੇ ਕੋਲ ਸੀਗਾ, ਇਹਨਾਂ ਦੀ ਹਿੰਮਤ ਸੀ ਕਿ ਇਹਨਾਂ ਨੇ ਜਦੋਂ ਉਸ ਹਾਲਾਤ ਵਿਗੜਦੇ ਦੇਖੇ ਇੱਕਦਮ ਉਹ ਮੀਟਿੰਗ ਕਾਲ ਕੀਤੀ, ਹਾਲਾਂਕਿ ਮੈਨੂੰ ਲੱਗਿਆ ਸੀ ਕਿ ਇੰਨੀ ਜਲਦੀ ਇੰਨਾ ਇਕੱਠ ਕਰਨਾ ਸੌਖਾ ਨਹੀਂ ਹੁੰਦਾ, ਤਾਂ ਸੋਚਦੇ ਸੀ ਵੀ 200-100 ਬੰਦਾ ਉੱਥੇ ਪਹੁੰਚੂਗਾ, ਹਾਲ ਦਾ ਪ੍ਰਬੰਧ ਕੀਤਾ ਗਿਆ ਸੀ, ਪਰ ਸਾਡੀ ਉਮੀਦ ਤੋਂ ਜ਼ਿਆਦਾ ਉੱਥੇ ਬਹੁਤ ਭਰਮਾ ਇਕੱਠ ਹੋਇਆ।
ਉਹਦੇ ਵਿੱਚ ਅਸੀਂ ਐਬਸਫੋਰਡ ਪੁਲਿਸ ਨੇ ਅਤੇ ਕੰਬਾਈਨ ਫੋਰਸਿਸ ਸਪੈਸ਼ਲ ਇਨਫੋਰਸਮੈਂਟ ਯੂਨਿਟ ਵੱਲੋਂ ਅਸੀਂ ਥੋੜ੍ਹੇ ਗੱਲਬਾਤ ਕੀਤੀ ਲੋਕਾਂ ਨਾਲ, ਆਪਣੇ ਵਿਚਾਰ ਸਾਂਝੇ ਕੀਤੇ, ਔਰ ਉੱਥੇ ਮੈਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਅਸੀਂ ਕੋਈ ਲੈਕਚਰਬਾਜ਼ੀ ਕਰਨੀ ਆਏ, ਕਿਉਂਕਿ ਹਰ ਸਵਾਲ ਦਾ ਜਵਾਬ ਮੇਰੇ ਕੋਲ ਵੀ ਨਹੀਂ ਹੈਗਾ, ਤਾਂ ਕਮਿਊਨਿਟੀ 'ਚੋਂ ਵੀ ਬੜੇ ਸਵਾਲ ਅਤੇ ਜਵਾਬ ਵੀ ਆਏ, ਘੱਟੋ ਘੱਟ ਕੋਈ 40 ਦੇ ਕਰੀਬ ਜਿਹੜੇ ਸਵਾਲ ਲਿਖਤੀ ਰੂਪ ਵਿੱਚ ਲੋਕਾਂ ਨੇ ਉੱਥੇ ਬੈਠ ਕੇ ਦਿੱਤੇ, ਔਰ ਉਹਨਾਂ ਦੇ ਅਸੀਂ ਜਵਾਬ ਜਿਹੜੇ ਉਹਨਾਂ ਨੂੰ ਦਿੱਤੇ। ਸੋ ਕਈ ਗੱਲਾਂ ਕਲੈਰੀਫਾਈ ਕਰਨ ਵਾਲੀਆਂ ਹੁੰਦੀਆਂ, ਬਾਕੀ ਰਹੀ ਇਹਨਾਂ ਦੀ ਜਿਹੜੀ ਗੱਲ ਹੈ ਪ੍ਰੀਵੈਂਸ਼ਨ ਵਾਲੀ, ਉਹ ਬੜੀ ਸਹੀ ਗੱਲ ਕੀਤੀ ਇਹਨਾਂ ਨੇ ਕਿ ਅਸੀਂ ਜਿਹੜੀ ਅੱਗ ਤਾਂ ਬਚਾਉਣ ਦੀ ਕੋਸ਼ਿਸ਼ ਕਰ ਹੀ ਰਹੇ ਹਾਂ, ਪਰ ਉਹਦੇ ਨਾਲ ਨਾਲ ਸਭ ਤੋਂ ਵੱਡੇ ਪੱਧਰ 'ਤੇ ਕੋਸ਼ਿਸ਼ ਇਸ ਗੱਲ ਦੀ ਹੋ ਰਹੀ ਹੈ ਕਿ ਜਿਹੜੀ ਨਵੀਂ ਪਨੀਰੀ ਸਾਡੀ ਉਹ ਇਸ ਪਾਸੇ ਨਾ ਜਾਵੇ। ਪਰ ਇਸ ਫੋਰਮ ਦੇ ਵਿੱਚ ਅਸੀਂ ਦੋਨੇ ਪ੍ਰੋਗਰਾਮ ਜਿਹੜੇ ਉਹ ਇੰਟਰੋਡਿਊਸ ਕਰਨੇ ਹੈਗੇ, ਇੱਕ ਤਾਂ ਜਿਹੜਾ ਐਗਜ਼ਿਟਿੰਗ ਹੈਗਾ ਕਿ ਬਾਹਰ ਨਿਕਲਣ ਦਾ ਰਾਹ ਕੀ ਹੈ, ਔਰ ਦੂਸਰਾ ਕਿ ਬੱਚਿਆਂ ਨੂੰ ਰੋਕਣਾ ਕਿਵੇਂ ਹੈ ਇੱਧਰਲੇ ਜਾਣ ਤੋਂ, ਜਾਂ ਮਾਪਿਆਂ ਨੂੰ ਇੰਨਾ ਜਾਗਰੂਕ ਕਰ ਦਈਏ ਕਿ ਜਿਹੜੇ ਅਰਲੀ ਸਾਈਨਸ ਹੈਗੇ ਆ, ਸੰਕੇਤ ਇਹੋ ਜਿਹੇ ਹੁੰਦੇ ਆ, ਅਤੇ ਉਹਦੇ ਨਾਲ ਨਾਲ ਸਾਨੂੰ ਕੀ ਕਰਨਾ ਚਾਹੀਦਾ ਐਜ਼ ਪੇਰੈਂਟਸ। ਹੁਣ ਜਿਹੜੇ ਤੁਸੀਂ ਅਰਲੀ ਸੰਕੇਤ ਸਾਈਨ ਦੀ ਗੱਲ ਕਰਦੇ, ਜਿਹੜੇ ਇਸ ਵਕਤ ਆਪਾਂ ਨੂੰ ਵੇਖ ਰਹੇ ਨੇ, ਹੋ ਸਕਦਾ ਫੋਰਮ ਦੇ ਵਿੱਚ ਆਉਣਾ ਤਾਂ ਚਾਹੁੰਦੇ ਹੋਣ, ਕਿਸੇ ਦੀ ਕੋਈ ਵਜ੍ਹਾ, ਕਿਸੇ ਦੀ ਕੋਈ ਮਜਬੂਰੀ ਬਣ ਜਾਂਦੀ ਹੈ, ਮੈਨੂੰ ਇਹ ਦੱਸਿਓ ਕਿਉਂਕਿ ਵੱਡੀ ਪੱਧਰ 'ਤੇ ਲੋਕ ਪੂਰੀ ਕੈਨੇਡਾ ਦੇ ਵਿੱਚ ਇਸ ਨੂੰ ਵੇਖ ਰਹੇ ਨੇ, ਕੀ ਹੁੰਦੇ ਨੇ ਜੋ ਸੰਕੇਤ, ਜਿਹੜੇ ਅਰਲੀ ਸੰਕੇਤ ਸਾਈਨ ਵੇਖੇ ਜਾ ਸਕਦੇ? ਦੇਖੋ, ਅਰਲੀ ਸਾਈਨ ਜਿਹੜੇ ਗੈਂਗ ਇਨਵੋਲਵਮੈਂਟ ਦੇ ਹੈਗੇ, ਅਗਰ ਤੁਹਾਡਾ ਬੱਚਾ ਸਕੂਲ ਦੇ ਵਿੱਚ ਚੰਗੇ ਗ੍ਰੇਡ ਆ ਰਹੇ, ਉਹਦੇ ਸਾਰਾ ਕੁਝ ਠੀਕ ਚੱਲ ਰਿਹਾ ਸਪੋਰਟਸ ਦੇ ਵਿੱਚ, ਔਰ ਇਹ ਕਾਮਨ ਗੱਲਾਂ ਮੈਂ ਦੇਖ ਰਿਹਾ ਕਿਉਂਕਿ ਮੇਰੇ ਕੋਲ ਜਿਹੜੀਆਂ 13 ਫਾਈਲਾਂ ਤਾਂ ਉਹ ਹੈਗੀਆਂ ਜਿਹੜੇ ਬੱਚੇ ਲੱਗੇ ਹੋਏ ਬਾਹਰ ਨਿਕਲਣੇ, ਤਕਰੀਬਨ 50 ਦੇ ਕਰੀਬ ਮੇਰੇ ਕੋਲ ਇਹੋ ਜਿਹੀਆਂ ਫਾਈਲਾਂ ਜਿੱਥੇ ਬੱਚੇ ਹਜੇ ਥੋੜ੍ਹੀ ਜਿਹੀ ਟਾਈਮ ਹੀ ਹੋਇਆ ਉਹਨਾਂ ਲੱਗਿਆਂ ਨੂੰ। ਸੋ ਉਹਨਾਂ ਦੀ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਬਿਨਾਂ ਕਿਸੇ ਦੇ ਨਾਮ ਲਏ, ਕਿ ਬੱਚਿਆਂ ਦੇ ਗ੍ਰੇਡ ਚੰਗੇ ਹੁੰਦੇ ਹੋਏ ਸਪੋਰਟਸ ਦੇ ਵਿੱਚ ਸਾਰਾ ਕੁਝ ਠੀਕ ਹੈਗਾ, ਇੱਕਦਮ ਬੱਚੇ ਦਾ ਸੁਭਾਅ ਬਦਲ ਜਾਂਦਾ, ਜਾਂ ਉਹ ਆਪ ਤੋਂ ਵੱਡੀ ਉਮਰ ਦੇ ਬੱਚਿਆਂ ਨਾਲ ਹੈਂਗ ਆਊਟ ਕਰਨਾ ਸ਼ੁਰੂ ਕਰ ਦਿੰਦਾ, ਆਪਣੇ ਫਰੈਂਡਸ ਦਾ ਨਾਮ ਪੇਰੈਂਟਸ ਨਾਲ ਸ਼ੇਅਰ ਨਹੀਂ ਕਰਦਾ, ਜਾਂ ਉਹ ਦੱਸਦੇ ਨਹੀਂ ਕਿ ਉਹ ਕਿਹਦੇ ਘਰ ਜਾ ਰਿਹਾ, ਸਲੀਪ ਓਵਰ ਕਰਨ ਜਾ ਰਿਹਾ, ਜਾਂ ਆਪ ਜਿਵੇਂ ਵੱਡੀ ਉਮਰ ਦੇ ਬੱਚੇ ਕਾਰਾਂ 'ਤੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਆ, ਕੋਈ ਬੱਚਾ 17 ਸਾਲ ਦੀ ਉਮਰ ਆ ਉਹਨੂੰ 35 ਸਾਲ ਦਾ ਕੋਈ ਮੁੰਡਾ ਬਾਹਰੋਂ ਲੈ ਕੇ ਜਾ ਰਿਹਾ ਤੁਹਾਡੇ ਡਰਾਈਵ ਦੇ ਵਿੱਚੋਂ, ਤਾਂ ਤੁਹਾਡੇ ਲਈ ਚਿੰਤਾ ਦਾ ਵਿਸ਼ਾ ਹੋਣਾ ਜ਼ਰੂਰੀ ਹੈ, ਔਰ ਉਹਦੇ 'ਚ ਪੜਤਾਲ ਕਿਹਨੇ ਕਰਨੀ ਹੈ? ਮਾਪਿਆਂ ਨੇ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਤੁਹਾਡਾ ਕਿਹਦੇ ਨਾਲ ਘੁੰਮ ਫਿਰ ਰਿਹਾ। ਸਮੋਕਿੰਗ ਕਰਨੀ, ਵੀਡ ਸਮੋਕਿੰਗ ਕਰਨੀ ਹੈ, ਮੈਰੋਨਾ ਤੋਂ ਕਾਫੀ ਸ਼ੁਰੂ ਹੁੰਦਾ ਕੰਮ ਇਹ, ਫਿਰ ਥੋੜ੍ਹਾ ਥੋੜ੍ਹਾ ਹਾਰਡ ਡਰੱਗਸ ਟਰਾਈ ਕਰਦੇ ਆ, ਜਾਂ ਤੁਹਾਡੇ ਬੱਚਿਆਂ ਕੋਲ ਕੋਈ ਐਕਸਟਰਾ ਕੈਸ਼ ਹੋਵੇ ਜਿਹੜਾ ਤੁਸੀਂ ਉਹਨਾਂ ਨੂੰ ਨਹੀਂ ਦਿੱਤਾ, ਜਾਂ ਤੁਹਾਡਾ 17-18 ਸਾਲ ਦਾ ਬੱਚਾ ਕਹੇ ਕਿ ਮੈਂ ਰਾਤ ਨੂੰ ਸਕਿਉਰਟੀ ਦੀ ਜੋਬ ਕਰਦਾ ਜਾਂ ਮੈਂ ਹੋਰ ਕੋਈ ਕੰਮ ਕਰ ਰਿਹਾ, ਔਰ ਤੁਹਾਨੂੰ ਦੱਸੇ ਨਾ ਕਿ ਉਹਦਾ ਇੰਪਲੋਇਰ ਕੌਣ ਹੈਗਾ, ਜਾਂ ਉਹਨੂੰ ਕੋਈ ਚੈੱਕ ਨਾ ਕਰ ਆਉਂਦਾ ਹੋਵੇ, ਸਿਰਫ ਕੈਸ਼ ਦਾ ਬਿਜ਼ਨਸ ਹੋਵੇ, ਆਪਣੇ ਰੂਮ ਨੂੰ ਲੌਕ ਰੱਖਦਾ ਹੋਵੇ ਅਤੇ ਤੁਹਾਨੂੰ ਅੰਦਰ ਵੜਨ ਦੀ ਇਜਾਜ਼ਤ ਨਾ ਦਿੰਦਾ ਹੋਵੇ, ਇਹ ਸਾਰੇ ਸੰਕੇਤ ਜਿਹੜੇ ਹੈਗੇ ਆ। ਜਾਂ ਅਸੀਂ ਨਵਾਂ ਟ੍ਰੈਂਡ ਦੇਖਿਆ ਕਿ ਰੈਪਲੀਕਾ ਫਾਇਰ ਆਰਮਸ ਜਿਹੜੇ ਹੈਗੇ ਆ, ਕਿ ਅਸਲੀ ਬੰਦੂਕ ਨਹੀਂ ਹੁੰਦੀ, ਉਹਦੇ ਖਿਡੌਣਾ ਜਿਹੜਾ ਹੈਗਾ ਬਿਲਕੁਲ ਵੇਖਣ ਨੂੰ ਅਸਲੀ ਲੱਗਦਾ, ਉਹ ਖਰੀਦ ਲੈਂਦੇ ਆ, ਜਾਂ ਚਾਕੂ ਰੱਖਣਾ ਸ਼ੁਰੂ ਕਰ ਦੇਵੇ, ਸਕੂਲ ਦੇ ਵਿੱਚ ਲੜਾਈਆਂ ਵੱਧ ਜਾਣ, ਇਹ ਸਾਰੇ ਜਿਹੜੇ ਸੰਕੇਤ ਆ ਉਹ ਇਹ ਦੱਸਦੇ ਆ ਕਿ ਬੱਚਾ ਗਲਤ ਪਾਸੇ ਨੂੰ ਜਾ ਰਿਹਾ ਜਾਂ ਹਜੇ ਲੱਗ ਗਿਆ ਉਸ ਪਾਸੇ ਨੂੰ। ਸੋ ਉਹ ਤੁਸੀਂ ਜੇ ਤੁਸੀਂ ਇਕੱਲੇ ਇੱਕ ਤਾਂ ਨਹੀਂ ਵੀ ਕਿ ਬੱਚੇ ਨੇ ਘਰ ਰੂਮ ਨੂੰ ਲੌਕ ਲਾਇਆ ਅਤੇ ਉਹ ਡਰੱਗ ਡੀਲਰ ਬਣ ਗਿਆ, ਇਸ ਤਰ੍ਹਾਂ ਨਹੀਂ, ਇਹ 3-4 ਸੰਕੇਤ ਜਿਹੜੇ ਹੈਗੇ ਆ, ਇਹ ਸਾਇੰਸ ਜਿਹੜੇ ਹੈਗੇ ਆ, ਅਗਰ ਇਕੱਠੇ ਤੁਹਾਨੂੰ ਨਜ਼ਰ ਆਉਂਦੇ ਆ ਤਾਂ ਤੁਹਾਡੇ ਲਈ ਚਿੰਤਾ ਦਾ ਵਿਸ਼ਾ ਹੋਣਾ ਚਾਹੀਦਾ, ਔਰ ਮਾਂ ਬਾਪ ਹੋਣ ਦੇ ਨਾਤੇ ਤੁਸੀਂ ਉਹਦੇ ਲਈ ਹੋਰ ਖੋਜਬੀਨ ਕਰੋ ਕਿ ਉਹ ਕਿੱਧਰ ਨੂੰ ਜਾ ਰਿਹਾ ਬੱਚਾ, ਤਾਂ ਕਿ ਅਰਲੀ ਜਿਹੜੀ ਹੈਲਪ ਉਹ ਮੁਹੱਈਆ ਕੀਤੀ ਜਾ ਸਕੇ। ਖੁਸ਼ਰ ਸਾਹਿਬ, ਮੰਨ ਲਓ ਕਿਸੇ ਮਾਂ ਬਾਪ ਨੂੰ, ਕਿਸੇ ਮਾਪੇ ਨੂੰ ਇਹ ਸੰਕੇਤ ਮਿਲ ਜਾਂਦੇ ਨੇ ਜਾਂ ਇਹਨਾਂ ਵਿੱਚੋਂ ਕੁਝ ਸੰਕੇਤ ਉਹਨਾਂ ਨੂੰ ਮਿਲ ਜਾਂਦੇ ਨੇ ਜਿਹੜੇ ਅਰਲੀ ਸਾਈਨ ਤੁਸੀਂ ਦੱਸ ਰਹੇ ਹੋ, ਉਹ ਕਿੱਥੇ ਸੰਪਰਕ ਕਰਨ, ਤੁਹਾਡੀ ਇਨਫੋਰਸਮੈਂਟ ਯੂਨਿਟ ਤੱਕ ਆਉਣ ਜਾਂ ਆਮ ਪੁਲਿਸ ਕੋਲ ਪਹੁੰਚਣ? ਦੇਖੋ, ਅਗਰ ਤਾਂ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਇੱਥੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਸਾਡੀ ਮੈਂਡੇਟ ਦੇ ਸਕਦੇ ਹਾਂ, ਹਾਂਜੀ, ਇਹ 604-897-6023 604-897-6023 'ਤੇ ਤੁਸੀਂ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਹਾਂ, ਜਿਹੜੀ ਕਿ ਗੈਂਗ ਇੰਟਰਵੈਂਸ਼ਨ ਟੀਮ ਜਿਹੜੀ BC ਗੈਂਗ ਟਾਸਕ ਫੋਰਸ ਨੇ ਬਣਾਈ ਹੋਈ ਹੈ, ਉਹਦੇ 'ਤੇ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ। ਔਰ ਇਹਦੇ 'ਚ ਮੁੱਖ ਕਾਰਨ ਇਹੀ ਹੁੰਦਾ ਕਿ ਮੈਂ ਅੱਗੇ 40-50 ਫਾਈਲਾਂ ਦੀ ਗੱਲ ਕਰ ਰਿਹਾ, ਅਗਰ ਤੁਹਾਡੇ ਯਤਨਾ ਸਦਕਾ ਜੋ ਪਹਿਲਾਂ ਪ੍ਰੋਗਰਾਮ ਕੀਤੇ ਹੈਗੇ ਆ, ਬਹੁਤ ਲੋਕਾਂ ਤੱਕ ਪਹੁੰਚ ਹੋਈ, ਮਾਪਿਆਂ ਨੂੰ ਪਤਾ ਲੱਗਿਆ, ਔਰ ਇਹ ਚੰਗੀ ਗੱਲ ਹੈ ਕਿ ਮਾਪੇ ਅੱਗੇ ਆ ਰਹੇ ਆ, ਜਿੰਨੇ ਉਹ ਨੰਬਰ ਫਾਈਲਾਂ ਦੇ ਵੱਧ ਰਹੇ, ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਕਿਉਂਕਿ ਪ੍ਰੋਬਲਮ ਤਾਂ ਸਾਨੂੰ ਪਤਾ ਬੜੀ ਵਾਈਡ ਸਪਰੈਡ ਹੈਗੀ ਹੈ, ਔਰ ਇਸ ਗੱਲ ਦੀ ਖੁਸ਼ੀ ਨਹੀਂ ਕਿ ਸਾਡੇ ਬੱਚੇ ਨੇ ਲੱਗੇ ਹੋਏ, ਪਰ ਇਸ ਗੱਲ ਦੀ ਖੁਸ਼ੀ ਹੋ ਰਹੀ ਕਿ ਇੰਨੇ ਮਾਪੇ ਅੱਗੇ ਆ ਰਹੇ ਆ, ਔਰ ਉਹ ਢਿੱਡ ਖੋਲ ਕੇ ਸਾਨੂੰ ਦੱਸ ਰਹੇ ਕਿ ਮੇਰਾ ਬੱਚਾ ਡਰੱਗ ਵੇਚਦਾ, ਮੇਰਾ ਬੱਚਾ ਰੂਮ ਨੂੰ ਲੌਕ ਰੱਖ ਕੇ ਸਮਾਨ ਵਿੱਚ ਰੱਖਿਆ ਹੋਇਆ ਉਹਨੇ, ਔਰ ਉਹਨਾਂ ਨੂੰ ਬਕਾਇਦਾ ਅਸੀਂ ਹੈਲਪ ਮੁਹੱਈਆ ਕਰਵਾ ਰਹੇ ਹਾਂ। ਕਈ ਕੇਸ ਜਿਹੜੇ ਜਲਦੀ ਹੱਲ ਹੋ ਜਾਂਦੇ, ਕਈਆਂ 'ਤੇ ਲੰਮਾ ਸਮਾਂ ਲੱਗਦਾ, ਔਰ ਕਈ ਵਾਰੀ ਇਹ ਵੀ ਦੇਖਣ ਨੂੰ ਮਿਲਿਆ ਕਿ ਮਾਂ ਬਾਪ ਜਿਹੜੇ ਥੋੜ੍ਹੇ ਫਰਸਟ੍ਰੇਟ ਹੋ ਜਾਂਦੇ ਕਿ ਸਾਨੂੰ ਜਲਦੀ ਹੈਲਪ ਚਾਹੀਦੀ ਹੈ। ਮੈਂ ਇਹੋ ਤੁਹਾਨੂੰ ਪੁੱਛਣ ਲੱਗਾ ਸੀ, ਆਮ ਤੌਰ 'ਤੇ ਕਈ ਵਾਰੀ ਆਪਾਂ ਨੋਨ ਐਮਰਜੈਂਸੀ ਫੋਨ 'ਤੇ ਪੁਲਿਸ ਨੂੰ ਵੀ ਕਾਲ ਕਰਦੇ ਹਾਂ, ਉਹ ਕਈ
ਕਿੰਨਾ ਕੁ ਸਮਾਂ ਲਾ ਦਿੰਦੇ ਹੋ ਤੁਸੀਂ ਉਸ ਪਰਿਵਾਰ ਤੱਕ ਪਹੁੰਚ ਕਰਨ? ਦੇਖੋ ਪਹਿਲਾਂ ਤਾਂ ਇਹੀ ਹੁੰਦਾ ਕਿ ਫੋਨ ਆਇਆ, ਅਗਰ ਮਿਸ ਵੀ ਹੋ ਗਿਆ ਤਾਂ ਮੈਂ 24 ਘੰਟੇ ਦੇ ਵਿੱਚ ਜਾਂ 2 ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਸੰਪਰਕ ਕਰ ਲੈਂਦੇ ਸੀ। ਫਿਰ ਸਾਡਾ ਮੌਕਾ ਹੁੰਦਾ ਕਿ ਜਿਹੜੀ ਮੁੱਢਲੀ ਜਾਣਕਾਰੀ ਸਾਡੇ ਕੋਲ ਫੋਨ 'ਤੇ ਲੈ ਲਈਦੀ ਹੈ ਕਿ ਬੱਚੇ ਦਾ ਨਾਮ ਕੀ ਆ, ਉਹ ਕਿਹਦੇ ਨਾਲ ਤੁਰ ਫਿਰ ਰਿਹਾ, ਫਿਰ ਸਾਨੂੰ ਕੁਝ ਡਾਟਾਬੇਸ ਚੈੱਕ ਕਰਨੇ ਪੈਂਦੇ। ਨਹੀਂ ਜੀ ਬਿਲਕੁਲ, ਅਸੀਂ ਮੇਰੀ ਇਹ ਹੈਗੀ ਹੈ ਕਿ ਮੈਂ ਕਿਸੇ, ਕਿਉਂਕਿ ਆਪਣੀ ਕਮਿਊਨਿਟੀ 'ਚ ਇੱਕ ਇਹ ਵੀ ਹੈਗਾ ਕਿ ਵਰਦੀਧਾਰੀ ਜੋ ਪੁਲਿਸ ਆਉਂਦਾ ਅਸੀਂ ਬਦਨਾਮ ਹੋ ਜਾਵਾਂਗੇ, ਇੱਕ ਸਟਿਗਮਾ ਅਟੈਚਡ ਹੈਗਾ ਇਸ ਗੱਲ ਨਾਲ, ਪੁਲਿਸ ਦੀ ਕਾਰ ਸਾਡੇ ਘਰ ਨਾ ਆਵੇ, ਤਾਂ ਅਸੀਂ ਸਿਵਲ 'ਚ ਕੰਮ ਕਰਦੇ ਹਾਂ। ਵਰਦੀ ਸਿਰਫ ਕਿਉਂਕਿ ਹੁਣ ਪ੍ਰੋਗਰਾਮ 'ਤੇ ਆਉਣਾ ਸੀਗਾ ਇਸ ਕਰਕੇ ਪਾਉਣੀ ਜ਼ਰੂਰੀ ਸੀਗੀ, ਪਰ ਮੇਰਾ ਕੰਮ ਜਿਹੜਾ ਸਿਵਲ 'ਚ ਹੁੰਦਾ, ਕਦੇ ਵੀ ਵਰਦੀ ਪਾ ਕੇ ਤੁਹਾਡੇ ਘਰ ਜੇ ਲੋੜ ਪਈ ਤਾਂ ਆਵਾਂਗੇ, ਅਦਰਵਾਈਜ਼ ਜ਼ਰੂਰਤ ਨਹੀਂ ਹੈਗੀ ਉਹਦੀ। ਤਾਂ ਉਹਦੇ ਲਈ ਸਾਨੂੰ ਡਾਟਾਬੇਸ ਚੈੱਕ ਕਰਨੇ ਪੈਂਦੇ ਕਿ ਕਈ ਵਾਰੀ ਮਾਂ ਬਾਪ ਨੂੰ ਜਾਣਕਾਰੀ ਉੰਨੀ ਨਹੀਂ ਹੁੰਦੀ ਜਿੰਨੀ ਸਾਨੂੰ ਸਾਡੇ ਡਾਟਾਬੇਸ 'ਚ ਮਿਲ ਜਾਂਦੀ। ਫਿਰ ਉਹਦੇ ਲਈ ਥੋੜ੍ਹਾ ਟਾਈਮ ਵੀ ਲੱਗ ਜਾਂਦਾ, ਪਰ ਪੂਰੀ ਤਿਆਰੀ ਨਾਲ ਜਾਂਦੇ। ਹਾਂਜੀ, ਕਿਉਂਕਿ ਜਦੋਂ ਬੱਚੇ ਨਾਲ ਗੱਲ ਕਰਨੀ ਹੈ, ਅਗਰ ਉਹਨੂੰ ਇਹ ਲੱਗਿਆ ਕਿ ਸਾਨੂੰ ਜਾਣਕਾਰੀ ਉਹਦੇ ਨਾਲੋਂ ਘੱਟ ਹੈ ਤਾਂ ਉਹਨੇ ਸਾਡੀ ਗੱਲ ਨਹੀਂ ਸੁਣਨੀ। ਅੱਛਾ ਜੀ। ਅਗਰ ਉਹਨੂੰ ਇਹ ਲੱਗਿਆ ਕਿ ਇਹ ਪਹਿਲਾਂ ਤਿਆਰੀ ਕਰਕੇ ਆਏ, ਇਹਨਾਂ ਨੂੰ ਪਤਾ ਮੇਰੇ ਦੋਸਤ ਕੌਣ ਆ, ਮੈਂ ਕਿੱਥੇ ਜਾਂਦਾ, ਕਿੱਥੇ ਘੁੰਮਦਾ, ਕਿਹਦੇ ਕੋਲ ਬਹਿਨਾ ਉੱਠਦਾ, ਤਾਂ ਉਹਦੇ ਜਿਹੜੇ ਚਾਂਸ ਹੈਗੇ ਸਾਡੀ ਗੱਲ ਮੰਨਣ ਦੇ ਉਹ ਬਹੁਤ ਵੱਧ ਜਾਂਦੇ। ਸੋ ਜਿਸ ਤਰ੍ਹਾਂ ਇਹ ਦੱਸ ਰਹੇ ਹੈ, ਬਹੁਤ ਕਈ ਵਾਰੀ ਆਪਣੇ ਆਮ ਜਦੋਂ ਤੁਸੀਂ ਐਡੀ ਵੱਡੀ ਸੰਸਥਾ ਦੇ ਪ੍ਰਧਾਨ ਹੋ, ਉੱਥੇ ਸੇਵਾਵਾਂ ਨਿਭਾਉਂਦੇ ਹੋ, ਬਹੁਤ ਸਾਰੇ ਲੋਕ ਉੱਥੇ ਆਉਂਦੇ ਜਾਂਦੇ ਆ, ਕਦੇ ਤੁਹਾਡੇ ਨਾਲ ਵੀ ਕਿਸੇ ਵਿਅਕਤੀ ਨੇ, ਕਿਸੇ ਸੱਜਣ ਨੇ ਗੱਲ ਕੀਤੀ ਹੈ ਕਿ ਸਾਡੇ ਬੱਚੇ ਵਿਗੜ ਰਹੇ ਨੇ ਜਾਂ ਵਿਗੜ ਗਏ ਨੇ, ਕਦੇ ਹੋਇਆ ਜੀ? ਹਾਂਜੀ ਹੋਇਆ ਜੀ, ਮੇਰੇ ਬੜੇ ਨਜ਼ਦੀਕੀ ਮੇਰੇ ਮਿੱਤਰ ਨੇ, ਉਹਨਾਂ ਕੁਛ ਪਰਿਵਾਰ, ਮੈਂ ਬੱਚਿਆਂ ਨੂੰ ਖੁਦ ਜਾਣਦਾ ਵੀ ਹਾਂ। ਅੱਛਾ ਜੀ। ਔਰ ਮੈਂ ਕਿਉਂਕਿ ਉੱਥੇ ਪੰਜਾਬੀ ਗੁਰਬਾਣੀ ਪਹਿਲਾਂ ਐਸ ਅਕੈਡਮੀ ਵਿੱਚ ਮੈਂ ਪੜ੍ਹਾਉਂਦਾ ਵੀ ਹਾਂ, ਉਹ ਕੁਛ ਬੱਚੇ ਮੇਰੇ ਕੋਲ ਪੜ੍ਹੇ ਹੋਏ ਵੀ, ਕਈ ਬਹੁਤ ਚੰਗੇ ਕੰਮਾਂ 'ਤੇ ਲੱਗੇ, ਬਹੁਤ ਮੈਂ ਮਾਣ ਮਹਿਸੂਸ ਕਰਦਾ। ਸੋ ਇਹ ਵੀ ਕੁਝ ਬੱਚਿਆਂ ਜੋ ਮੈਂ ਜਾਣਦਾ ਵੀ ਹਾਂ, ਉਹ ਮਾਪਿਆਂ ਨੇ ਮੇਰੇ ਨਾਲ ਸਾਂਝੀਆਂ ਵੀ ਕੀਤੀਆਂ ਗੱਲਾਂ। ਸੋ ਇਹ ਤਾਂ ਹੀ ਕਰਕੇ ਮੈਂ ਖੁਦ ਜ਼ਿਆਦਾ, ਕਿਉਂਕਿ ਜਿਹੜੇ ਬੱਚਿਆਂ ਨੂੰ ਮੈਂ ਖੁਦ ਚੁੱਕਦਾ ਰਿਹਾ, ਹੱਥੀਂ ਦਸਤਾਰਾਂ ਬੰਨ੍ਹਦਾ ਰਿਹਾ ਬੱਚਿਆਂ ਨੂੰ, ਸੋ ਉਹਨਾਂ 'ਚ ਦੁੱਖ ਦਾ ਮੈਂ ਕਹਿਣਾ ਪੈਂਦਾ, ਮੈਂ ਕੁਛ ਨਹੀਂ ਖੁੱਲ੍ਹਿਆਂ ਕਹਿ ਸਕਦਾ, ਦੁੱਖਿਆ ਕਿ ਉਹ ਬੱਚੇ ਗਲਤ। ਹਾਂਜੀ, ਕਿੱਦਾਂ ਤੁਰ? ਦੋਸਤੋ, ਸਮਾਂ ਫਿਰ ਤੋਂ ਬ੍ਰੇਕ ਦਾ ਹੁੰਦਾ ਜਾ ਰਿਹਾ। ਇਸ ਵਕਤ ਮੇਰੇ ਨਾਲ ਜੈ ਖੋਸਾ, ਜਿਹੜੇ ਪੁਲਿਸ ਔਫਿਸਰ ਨੇ, ਅਤੇ ਇਸ ਦੇ ਨਾਲ ਨਾਲ ਗੁਰਦੁਆਰਾ ਕਲਗੀਧਰ ਦਰਬਾਰ ਦੇ ਪ੍ਰਧਾਨ ਸਰਬਜੀਤ ਸਰਾਏ ਜੀ ਗੱਲਬਾਤ ਵਾਸਤੇ ਪਹੁੰਚੇ ਹੋਏ ਨੇ। ਇੱਕ ਖਾਸ ਪ੍ਰੋਗਰਾਮ ਉਲੀਕਿਆ ਹੋਇਆ, ਉਸ ਦੇ ਮੁਤਾਬਕ ਸਾਡੀ ਇਹ ਗੱਲਬਾਤ ਤੁਹਾਡੇ ਨਾਲ ਹਾਲੇ ਜਾਰੀ ਰਹੇਗੀ। ਬਹੁਤ ਵਿਸ਼ਾਲ ਹੈ ਖਬਰਾਂ ਦਾ ਇਹ ਸੰਸਾਰ, ਕਦੇ ਸੱਚ ਦੀ ਖਬਰ ਤੇ ਕਦੇ ਕੱਚ ਦੀ ਖਬਰ, ਕਦੇ ਦੁੱਖ ਦੀ ਖਬਰ ਤੇ ਕਦੇ ਭੁੱਖ ਦੀ ਖਬਰ, ਪਰ ਹਰ ਖਬਰ ਦੇ ਪਿੱਛੇ ਲੁਕੀ ਹੁੰਦੀ ਹੈ ਇੱਕ ਖਬਰ, ਜਿਸ ਦੀ ਗੱਲ ਕਰਦੇ ਹਾਂ ਅਸੀਂ ਪ੍ਰੋਗਰਾਮ ਖਬਰ ਦੀ ਖਬਰ ਦੇ ਵਿੱਚ। ਪ੍ਰਾਈਮ ਏਸ਼ੀਆ ਟੀ ਵੀ 'ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਹਰ ਰੋਜ਼ ਟੋਰਾਂਟੋ ਟਾਈਮਿੰਗ 8:30 ਸ਼ਾਮੀ ਅਤੇ ਇਸੇ ਟਾਈਮ ਵੈਨਕੂਵਰ। ਦੋਸਤੋ, ਇੱਕ ਵਾਰੀ ਫਿਰ ਤੁਹਾਨੂੰ ਜੀਆਂ ਨੂੰ ਆਖ ਰਿਹਾ ਹਾਂ, ਆਓ ਅੱਜ ਦੀ ਇਸ ਗੱਲਬਾਤ ਨੂੰ ਹੋਰ ਅੱਗੇ ਤੋਰੀਏ। ਸਰਾਏ ਸਾਹਿਬ, ਜਿਸ ਤਰ੍ਹਾਂ ਤੁਸੀਂ ਸ਼ੁਰੂ ਦੇ ਵਿੱਚ ਦੱਸਿਆ ਕਿ 18 ਮਾਰਚ ਨੂੰ ਇਹ ਇੱਕ ਫੋਰਮ ਦਾ ਪ੍ਰਬੰਧ ਤੁਸੀਂ ਕਰ ਲਿਆ, ਤੁਸੀਂ ਦੱਸਿਆ ਕਿ ਕਾਹਲੀ ਦੇ ਵਿੱਚ ਉਸ ਘਟਨਾ ਤੋਂ ਬਾਅਦ, ਉਸ ਦੁਰਘਟਨਾ ਤੋਂ ਬਾਅਦ ਇੱਕ ਮੀਟਿੰਗ ਕਾਲ ਕੀਤੀ ਗਈ। ਹਾਂਜੀ। ਮੀਟਿੰਗ ਦੇ ਵਿੱਚ ਸਾਰੇ ਜਿੰਨੇ ਵੀ ਤੁਹਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਸਾਰੇ 1 ਮਾਰਚ ਸੀ ਜਾਂ ਤੁਹਾਨੂੰ ਜ਼ੋਰ ਪਾਉਣਾ ਪਿਆ? ਨਹੀਂ ਜੀ, ਇਹ ਤਾਂ ਅਸਲ ਦੇ 3 ਦਿਨਾਂ ਦੀ ਖੇਡ ਸੀ ਜੀ, ਅਤੇ 3 ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਸੋਚਦੇ ਸੀ ਰੱਖ ਰਹੇ ਹਾਂ, ਬਹੁਤ ਦੱਸ ਨਹੀਂ ਹੋਣਾ, ਅਤੇ ਪਰ ਬਹੁਤ ਹੈਰਾਨ ਸੀ ਇਸ ਵਾਰ ਜਿਹੜੀ ਅਨਬਿਲੀਵੇਬਲ, ਜਿੱਦਾਂ ਸਾਰੇ ਪਹੁੰਚਿਆ, ਸਾਰਿਆਂ ਨੇ ਇੱਕਮਤ ਹੋ ਕੇ ਸਾਰਾ ਕੁਛ, ਕਿਉਂਕਿ ਚੰਗੇ ਕੰਮ ਵਾਸਤੇ ਸਾਰੇ ਹੀ ਸਾਥ ਦਿੰਦੇ ਆ। ਅੱਛਾ, ਹੁਣ ਤੁਹਾਨੂੰ ਕਿੰਨੀ ਕੁ ਸੰਭਾਵਨਾ ਹੈ ਜੀ ਜਿਹੜਾ 18 ਮਾਰਚ ਨੂੰ ਤੁਹਾਡਾ ਫੋਰਮ ਹੋਣਾ, ਕਿ ਕਿੰਨੇ ਕੁ ਲੋਕ ਪਹੁੰਚ ਸਕਦੇ? ਅਸੀਂ ਸੋਚਦੇ ਹਾਂ ਕਿ ਜੇ ਥੋੜ੍ਹਾ ਜਿਹਾ 3 ਦਿਨ ਦੇ ਨੋਟਿਸ ਦੇ ਨਾਲ ਹੀ 500 ਦੇ ਕਰੀਬ ਉੱਥੇ ਸਰੀਰ ਇਕੱਠੇ ਹੋਏ ਸੀ, 80-100 ਦੇ ਸੋਚਿਆ ਸੀ, ਪਰ ਹੁਣ ਸੋਚਦੇ ਹਾਂ ਕਿ ਜੇ ਵੱਡਾ ਸਕੂਲ ਹੈ ਉੱਥੇ ਕੈਪੈਸਿਟੀ 1000+ ਹੈਗੀ ਆ, ਫਿਰ ਅਸੀਂ ਸੋਚਦੇ ਹਾਂ ਕਿ 800+1000 ਤੱਕ ਸਾਡੀ ਸੰਭਾਵਨਾ ਹੈਗੀ, ਆ ਸਕਦੇ ਹਾਂ। ਹਾਂਜੀ, ਅਸੀਂ ਮੈਂ ਕਈ ਵਾਰੀ ਪਹਿਲੀ ਵਾਰ ਉਹ ਚਿਹਰੇ ਦੇਖੇ, ਮੈਂ ਕਦੀ ਕਈਆਂ ਨੂੰ ਦੇਖਿਆ ਨਹੀਂ ਸੀ, ਔਰ ਹਾਂਜੀ ਵੱਡੀ, ਹਾਂਜੀ ਬਿਲਕੁਲ ਵੱਡੀ ਗੱਲ, ਯੂਥ ਨੇ ਇੱਕਦਮ ਪਲਟ ਕੇ ਆਏ ਆ, ਮੈਂ ਹੈਰਾਨ ਸੀ, ਕਦੇ ਗੁਰਦੁਆਰਾ ਸਾਹਿਬ ਬਹੁਤ ਇਹਨਾਂ ਖੁਸ਼ ਸਾਹਿਬ ਨੇ ਉੱਥੇ ਸਨ, ਯੂਥ ਕਾਫੀ ਸੀ, ਉਹਨਾਂ ਤੋਂ ਮੈਨੂੰ ਹੋਰ ਉਸ ਚੀਜ਼ ਦੇ ਵਿੱਚ ਮੈਨੂੰ ਉਤਸ਼ਾਹ ਮਿਲਿਆ ਕਿ ਨਹੀਂ ਲੋੜ ਅੱਜ ਭਾਈਚਾਰਾ ਵੀ ਮਹਿਸੂਸ ਕਰ ਰਿਹਾ, ਅਸੀਂ ਸਾਰੇ ਮਹਿਸੂਸ ਕਰ ਰਹੇ ਹਾਂ ਇਸ ਮੌਕੇ 'ਤੇ। ਖੁਸ਼ ਸਾਹਿਬ, ਤੁਸੀਂ ਉਸ ਮੀਟਿੰਗ ਦੇ ਵਿੱਚ ਸੀ,
जिस तरह दस रहे कि यूथ काफ़ी वीड्डी गिणती में उन्होंने कोई कंसर्न से जी थोड़े साझे किए। देखो यूथ जोड़े से उन्होंने मेरे नपासे होकर भी गल्ला कीतियाँ और बड़े पॉजिटिव रोल वॉलंटियर का रोल भी उन्होंने अदा किया उत्थे लोगों तक पहुँच की पर्चियां लैके भी अपने प्रश्न जोड़े है लिखो ये किस तरह के सवाल सवाल एक जिम्मे आप पिछले गल करते कि नोन टू पुलिस की है हाँ। तो दूसरा सगा कि जे कोई पता लग जाता पुलिस को तो कई पुलिस की करती है यदि कार्रवाई किस तरह होंगी किस तरह की हैल्प तुम दे सकते हैं तो वह प्रोसैस की हैगा। सो इस तरह के सवाल से इस टॉपिक दे चंगी गल कि हरेक बंदे ने उस टॉपिक के विदिन दायरे के रह के जो सवाल पूछे ये मैं खुशी बहुत हुई। हुण सराय साहब जिहड़ा तुहाडा 18 मार्च नूं फॉर्म होण जा रिहा हाँ जी इसकी थोड़ी जी हुण व्याख्या करिए आप जिवें आप सवाल आउंदे प्रसंग सहित व्याख्या करिए क्योंकि उचेचे तौर पर आप अपना जो दारो मदार अज की गलबात करदा उस फोरम के आले दुआले ही घूम रहा है। हुण जिन्हें भी दर्शक तुहानू इस वक्त वेख रहे हैं उन्हां नू ये दसो ये किन्ने वजे होएगा कौन कौन आ सकता है कि उत्थे किहो जे सवाल किए जा सकते हैं इस हाँ जी बहुत तुसी ये सवाल वधिया कीता ताकि वध तो वध जो स्रोतियों नूं पता लगे तो उत्थे वध तो वध गिनती विच आ सकन। पहली गल साडा इह जतन सी कि जिहड़े साडे भाईचारक दे भावें समाजिक आ चाहे धार्मिक आगू उत्थे पहुंचण जरूर उन्हां दी इक जिम्मेवारी बनदी है। मापे ते यूथ ये तीन हैगे ने इस तों इलावा साडा यतन सी कि जिहड़ियां ऑल थ्री लैवल्स ऑफ गवर्नमेंट हैगियां उन्हां नूं उच्चे तौर ते कोई सद्दा पत्र हाँ जी असीं जिन्ना जिन्ना क साडे कोल समां सी असीं कीता उहदे विच एब्सफोर्ड सिटी के जिहड़े ऑनरेबल मेयर हैनी ब्राउन आ रहे ने उन्हें कन्फर्म उन्हां ने कर दिता है। एम पी जती सिद्धू हुणी आ रहे हैं अज ही मैंने आंदा आंदा ईमेल मिली कि असं चाहते स्कूल डिस्ट्रिक्ट बोर्ड हो सारी पुलिस होनी चाहिए आ सिटी होनी चाहिए सारे ही होर भी आगू जिहड़े भी दस जिन्हां दे अंदर कंसर्न है कम्यूनिटी वास्ते कुछ करिए असं उन्हां तक आ पहुँच की अजे भी कर रहे हैं। अज शाम साढ़े मैं तो इधर आ गया हुआ नाल साढ़े जिहड़े बाकी मैंबर ने एग्जैक्टिव दे हाँ जी वह उत्थे बाकी जो गुरद्वारा साहिबान ने ते मंदिर आ मस्जिद आ उन्हां तक भी अज पहुँच करके सद रहे हैं क्योंकि असं एक एक यतन आ क्योंकि ना तो कला एक इंडिविजुअल कुछ कर सकता ना कली एक संस्था कुछ कर सकती है जिन्ना चर असी कलैक्टिव एफर्ट नहीं करते सारे एक मंच से नहीं आते एक दूजे मिल के बेंदे नहीं उन्ना चिर जिन्ना चिर एक लहर बनाने की लड़ है। हाँ जी सो उम्मीद की जा रही है कि लहर बन जाएगी हाँ जी अच्छा किन्ने बजे शुरू होना ते किन्ने बजे लोग उत्थे पहुंच सकते हाँ असल दे विच 5 बजे तो शुरू हो जाना पर असीं 4:30 बजे दरवाजे खोलते हैं ताकि 4:30 बजे जो आन के सारे थाओं थाई बैठ जाएंगे ताकि एन 5 बजे शुरू हो जाए एक्सपैक्ट करते हैं कि 2.5 घंटे घर तो घर चलूगा पिछले रूम हैगा 1.5 घंटे का असीं होर कर सकते हैं और उस पिछे मैं भुलना जावां क्योंकि रात पई होनी है असी लंगर पानी का पूरा प्रबंध किया हो स्कूल दे विच होएगा जां गुरुद्वारा साहिब स्कूल दे विच मोट स्कूल दे विच अच्छा एक इत्थे एक पैंदा दी लोकेशन दस्सो सर मोट स्कूल 352 मोट ड्राइव दे उत्ते आ मोट स्कूल आ ते उत्थे 4:30 बजे सारे नूं पहुंचण लई मैं अपील करदा बेनती करदा। कई बार होंगे जी बहुत सारे लोग हो सकता है सरी तो जान क्योंकि असं जो सरी च रहने असं ना एवेन्यू के स्ट्रीट के सुखाला लभना उत्थे एक ना मिस हो गया तो उन्होंने कई बार भंबड़ भूसे का शिकार जहा हो जाता है वो पता नहीं लगता कि हम अगे जाइए पिछे जाइए जेकर किसी ने जानकारी लैनी हो गुम गए वैसे तो हम नैविगेशन का सिस्टम बहुत वधिया आ गया पर फिर वो किस नंबर पर फोन करके पता कर सकते हाँ जी मेरे खुद नंबर पर कर सकते 778-8087042-778-8074 से मैं फोन कर सकते हैं। सो मोटा जहाँ मैं रोटरी स्टेडियम के नाल ही इधर कॉर्नर पर आ मोटा जहाँ अंदाजा उतों भी ला सकते बाकी मैं फोन कर सकते हैं। इस बुलारे किन्ने हाँ जी बुलारे मुख्य तौर पर असी खोसा साहब उन्होंने बेनती की हुई है एपसोड पुलिस वालों भी है तो मेयर भी बोलूगा सोर जे कम्यूनिटी के लीडर्स ने जोड़े आगू ने वह भी उत्थे बोलन के ज़्यादातर सिलसिला सवाल उत्तर का आ अच्छा। वो दो रूप के बिना बिना शक सीधे और डायरैक्टली जिन्हों पुछना चाहते हैं अगर सिटी में पुछना चाहते हैं पांच गैसट बैठे उत्थे जाए खोसा जी बैठे एबसफोर्ड पुलिस का चीफ बैठा है उत्थे मेयर बैठा है उत्थे मेंबर पार्लीमेंट बैठा वो किस तो पुछ सकते हाँ दो इवें होने वह पुछण वाल कोल एक उन्होंने को असं ऑप्शन दे रहे हैं कि वह सवाल किनू पुछना चाहते हैं। सो बकायद ओपनली खड़े होकर भी माइक पर बोल पुछ सकते हैं और दूजा असं पिछली बार क्यू कार्ड संबंधे से कई उमें दसना चाहते होंगे कई ना ही सामने लिया चाहते होंगे बकायदा क्यू कार्ड से देख के भी सानू दे सकते हैं जी। खुश साहब जिस तरह दस रहे कि उत्थे तुसी होवोगे एबसफोर्ड पुलिस होएगी सो तुहाडी यूनिट दे विचों तुसी होवोगे ऑफकोर्स हाँ जी जदों एबसफोर्ड दे विच ये वड्डा फोरम हो रहा है
उस वास्ते तुहाडियां भी कोई खास तैयारियां होंदियां जी? तैयारी कोई नहीं जी, जो सानू पता जो मेरी नॉलेज हैगी इस काम ते बच्चों किवें बचाउणा किवें बच सकदे ओह शेयर करनी है मेन गल। सो तैयारी वाला मसला नहीं हैगा, ना ही मैनूं लगदा कि वड्डे छोटे कट दा मसला है। और ये भी गल मैं क्लीयर कर देनी चाहुंदा कि इह कल्ले एबसफोर्ड दा मसला नहीं हैगा, सारे किते जे किते भी हो सकता। सो जिहड़े लोग सरी तो भी कोई जानकारी लैण जाना चाहुंदे ओह भी उत्थे पहुंचण जरूर। बाकी रही गल किसी एक गुरद्वारा साहब दा मसला नहीं हैगा, इन्हां ने यह बिल्कुल जी इन्हां ने एक मुहिम विढ़ी है और मैं चाहुंदा कि सारियां संस्थावां जिहड़ियां इन्हां दा साथ देण, क्योंकि मसले दा इह गल आपां मसले ते करनी है, कौन करवा रिहा है कौन अगे लग्या ये मैटर नहीं करता। ये ठीक है कि इन्होंने हिम्मत की, इन्हां दी हिम्मत मैं दाद देनी चाहुंदा, पर इन्हां दा साथ देना भी उन्नी ही जिम्मेवारी साडी भी हैगी है और साढ़े वालों इन्हों पूरा साथ हैगा। कोई भी सवाल होवे किसी का वो हमेशा आंसर करूँगा मैं, उत्थे जिवें पहला भी किया। खुसर साहब जिस तरह उत्थे पहुँच दिया हो सकता उत्थे किसी नूं जानना पहचान वाले जिहड़े इन्हां रस्तियां ते लोग तुर चुके ने वो भी काफ़ी वड्डी गिणती विच पहुँचण उम्मीद की जा सकती है, उन्हां नूं कई बार कोई इस तरह दीआं उदाहरणां एग्जाम्पल्स तुसीं दिंदे हो कि फलाना व्यक्ति पहला इस तरीके से कम करता सी, इन्ना वड्डा गैंगस्टर सी, अज वो मुखधारा च आ गया, अज वो आ कम कर रहा, कोई इस तरह की उदाहरण होंगे ने की होंगे किवें होंगे? देखो प्राइवेसी जिहड़ी हैगी हरेक दी सानू उहदे ध्यान च रखनी पैंदी है। पर इहदे नाल नाल कुछ बच्चे इहो जिहे आ जिहड़े बाहर निकले आए इस काम तों, वो यूनिवर्सिटी जा रहे, और एक इहो जिहा लड़का हैगा जॉर्डन बूना, और वड्डे लैवल ते इनवॉल्व सीगा गैंग दे विच, हुण उहने अपनी डिग्री फिनिश कर रहा और उस सरी सेफ स्कूल दे नाल काम भी कर रहा। अच्छा, और सारे बकायदा तौर पर कई बार प्रेजेंटेशन भी कर जाता। हाँ जी बिल्कुल, क्योंकि पुलिस वालों असं कहना कि ना करो, एक वह एक असर हों, पर नाल नाल एक कोई जो जिंदगी इस गुजरिया हो बच्चों दसे कि उन्हें की जी प्रॉब्लम्स फेस कीतियाँ और किस तरह बाहर आया, किस तरह उन्हें अपनी जिंदगी पॉजिटिव तरीके मोड़िया, वह बड़ा वधिया असर पैंदा जी। सराय साहब जिस तरह इन्होंने दसिया, क्योंकि जो आप अपने सामने लिया के किसी एग्जाम्पल सामने लिया के खड़ी कर दें कि देखो आ बन गए, बिल्कुल वह प्रभाव पैंदा। हुण गुरद्वारा संस्थावां बहुत सारिया होर सिख सोसाइटियां ने जिन्हों तो अक्सर आस उम्मीद मैं शुरू में कहा कि की जाती रही, पर कि ना कि तुम महसूस करते हो कि असी थोड़ी बहुत देर कर गए। हाँ जी, अज का विषय नहीं है, कई बार गुरद्वारा साहब ने अंदरूनी की चीज़ा चल रही होंदिया कि जिते बंदा डिसकरेज भी होंगे कुछ करना चाहता हों कोई, सो ये चाहदियाँ सी, पर यह मैं अज विशा नहीं इतने लिया चाहता। मैं महसूस करदा क्योंकि मैं दस्या सी जब 2015 के 10 सितंबर नूं उत्थे मैं कहा सी कि अज असीं शुरू करन जा रहे, पर देख लो मैं 1.5 साल लंघ गया, पर हुण जदों पता लग्या कि नहीं ये जिहड़े चल रहे इन्हां इदां चलन दी, पर जिहड़ी लोड़ आ अस इहनूं जरूरत नूं समझदिया होया यह बहुत जरूरी बन गया सी। हांजी, हुण तुसीं इह जिहड़ा फॉर्म करवा रहे हो जिस तरह तुसीं पहली मीटिंग दसी है कि काफ़ी सफल रही, इस विच कोई दो रावां नहीं, ये भी सफलता के झंडे कटेगा जिसके बहुत सारिया जिंदगियां बचाने की जी गल चली है, किसी न किसी की जिंदगी जरूर बचाएगी ये असी यकीन रखते हैं, उम्मीद नहीं। हाँ जी, पर जदों एडी वड्डी जिम्मेवारी तुहाडे कोल है, इन्हां कोल है, जो सारे व्यक्ति इदा सिर जोड़ के वो अगे वधन की कोशिश के लगे रेंदे ने, उहदे नतीजे सार्थक जरूर निकलते, पर तुहाडी संस्था ते तक ये तो तुम अखी घटना वेख ले, पर पहला पहल तुसी दस रहे हो कि किसी ने तुहानू दस देना, उहदे तो बाद कदी नहीं सी सोचा कि यार कोई इस तरह का काम करे। मैं हुणे दस के हटिया कि मन च सी जरूर करिए, पर होर उलझना दे विच ही लगन करके मेरी मजबूरी सी, जी तो बहुत करता सी करन दे वास्ते, पर हुण इहनूं उहनूं एक पासे स्टैप एक असाइड करके हुण इह सी नहीं आह करना ही करना। नाल तां इह भी दसदा तुसी नतीजिआं दी गल कीती है, मैं एक होर गल भी अपना जिहड़ा मेरा आपदा सोच मेरी सोचनी हुंदी आ, और मैं इह सोचदा हुंदा कि आह जिहड़ा काम जिहदी जरूरत है ना अज, इहनूं अज करना चाहीदा, और इह देख के कि इहदे नतीजे की होणगे, हमेशा मैं नतीजे देखे। हुण भी मैं एक चीज दसनी चाहुंदा, कल नूं शाम नूं साढ़े एक यूथ ग्रुप का मैनूं फोन आया, सरजीत सिंह कहिंदे असीं जिहड़ी लाइब्रेरी है 7:30 बजे असीं वरतनी आ। मैं पुत की गल, कहिंदे जिहड़ी मीटिंग 18 हो रही है ना, असीं इहदे संबंध दे विच असीं यूथ इकट्ठा हो रहे हैं, ते असीं कहिंदे एक नवां डिफरेंट परस्पैक्टिव तो असीं कुछ उत्थे करना चाहुंदे हाँ, ते मैनूं पता नहीं उहनां की सरप्राइज़ देनी आ, मैनूं खुशी है जी असीं छोटियां दो मीटिंग सोच रहे हाँ जी सोच रहे हैं, ते मैनूं खुशी आ
हुण दो मीटिंगां छोटियां छोटियां असीं इस वीक च कर चुके हाँ। उहदे विच मापे आए ने, यूथ आए ने, असीं बकायदा उत्ते मिनट्स बनाए कि वह उन्हां दे मनां च की आ, की करना चाहुंदे आ, पर नतीजे बहुत दिस रहे ने जिहड़े नतीजे। दोस्तों समां फिर तो ब्रेक दा हुंदा जा रहा ते असीं आखरी मंजिल वल वधदे जा रहे हाँ। ਤੁਹਾਡੀ ਅਤੇ ਸਾਡੀ ਯਾਨੀ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਮਸਲੇ, ਕੁਝ ਦੇਸ਼ ਦੇ, ਕੁਝ ਪ੍ਰਦੇਸ਼ ਦੇ, ਕੁਝ ਵਿਦੇਸ਼ ਦੇ, ਕੁਝ ਇਤਿਹਾਸ ਦੇ, ਕੁਝ ਮਿਥਿਹਾਸ ਦੇ, ਕੁਝ ਸਮਾਜ ਦੇ, ਕੁਝ ਰਾਜਨੀਤੀ ਦੇ, ਕੁਝ ਚੰਗੇ ਵੀ, ਕਦੇ ਕਦੇ ਮਾੜੇ ਵੀ, ਅਸੀਂ ਸਾਰੇ ਮਸਲੇ ਵਿਚਾਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੋਮਵਾਰ ਤੋਂ ਸ਼ਨੀਵਾਰ ਤੱਕ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਐਟ ਪ੍ਰਾਈਮ ਏਸ਼ੀਆ ਟੀਵੀ। दोस्तों चलते चलते प्रोग्राम की अगली और आखिरी मंजिल वल वध रहे हैं। साढ़े मेहमान ने सरजेंट जय खोसा और गुरद्वारा कलगीधर दरबार के प्रधान सरबजीत सराय, इन्हां दे नाल गलबात चल रही है 18 मार्च के फोरम के मुताबिक। जिस तरह कोई भी काम करिए उन्हां ते काम करना सुखाला है, समा कढ़ना भी बड़ा मुश्किल है, तो उहदे उत्ते खर्चा भी हुंदा जी। ये गुरद्वारा साहब सारा खर्चा को चक रहा? हाँ जी, गुरद्वारा साहब जिथे कर रहा है उत्थे सानू खुशी की गल है कि कम्यूनिटी सर्विस जिहड़े आ विसोड़ वाले ने बहुत सारा साडा साथ दे रहे ने। उन्हां दे अपने साउथ एशियन भाईचारे के नौजवान बच्चे उन्होंने ना जिहड़े ड्यूटियां कर रहे, सेवावां कर रहे ने, वो सारे पूरी टीम साढ़े नाल लगी हुई है। तो साढ़े काफ़ी जो फाइनैशियली जो कॉस्ट्स ने जिहड़े भी सा पे कर रहे ने काफ़ी हद तक, नाल उन्होंने उस दिन बकायदा पूरे जिहड़ा प्रबंध किया है कि जो कोई मापे आना चाहते ने, माँ आनी चाहती, नाल बच्चे ने छोटे पर अटेंड करना चाहती है, हाँ कितने छड़ना, बकायदा उन्होंने वालों प्रबंध किया, उन्हें हायर किए, हाँ बेबी सिटिंग एक वक्रे कमरे के भी कम्यूनिटी सर्विस वालों होया। हुण देख लो कि उन्होंने 500 पहला तो 1200 के करीब फ्लायर घर वंड रहे, हाँ जी वंड रहे ने, काफ़ी वंड दिता, काफ़ी सहयोग उन्होंने वालों हो रहा। जिस तरह खुसा साहब भी दस रहे हैं कि कम्यूनिटी सर्विस वाले भी इन्हों के काफ़ी मुदई बन रहे हैं, योगदान पा रहे हैं, तुम भी बनता योगदान पा रहे हो, जिमें कां दे हाथ भी सुनेहा भेजो, तुहानू कि पता लगे, तुसी सोचदे हो, तुहाडी ये यूनिट सोचती है कि किसी की जान बचा ली जाए। हुण बहुत सारिया जाना बचाउण दीआं गल्लां तुरीआं ने, कुछ क समय तो चलियां ने, खास जिहड़े प्रोग्राम तुसी दस्सिआ कि नवंबर दे विच इंट्रोड्यूस कीते, जे उन्हां बारे दसणा होवे वो प्रोग्राम खास किहड़े? एक एक तो गैंग एग्जिटिंग प्रोग्राम साडा हैगा, जिहदे विच लगे हुए बच्चे जिहड़े गैंग्स दे विच गैंगज तरीके नाल विच इनवॉल्व हैगे आ, वह निकलना चाहुण, और यह गल बड़ी जरूरी है कि वह खुद चाहन के असी निकलना चाहते इस गल चो, उन्होंने लिए प्रोग्राम स्टार्ट किया गया, जिदे अधीन असी इंप्लॉयमेंट या ट्रेनिंग या काउंसलिंग जी क्लीनिकल काउंसलिंग भी हैगी है, फ्री जी है कॉस्ट से मुहैया करवाई जाती है। दूसरा प्रोग्राम साडा हैगा गैंग इंटरवेंशन, जिदे कोई एज बार नहीं हैगी, चाहे बच्चा थोड़ा 14 साल का भी हैगा और तुहानू लग रहा है कि वह ड्रग दे विच पै गया या वेच रहा, तो उन्होंने असी तुरंत तरीके बड़े छेती फाइल से एक्ट करके उस बच्चे मिलते हैं, ਤੁਹਾਡੇ ਨਾਲ ਗੱਲਬਾਤ ਹੋਊਗੀ ਐਜ਼ ਅ ਪੇਰੈਂਟਸ, ਅਤੇ ਜੋ ਵੀ ਉਹਦੇ ਹੱਲ ਹੈਗੇ ਲੱਭੇ ਜਾਣਗੇ। ਜੇ ਸਾਨੂੰ ਲੋੜ ਪੈਂਦੀ ਹੈ ਤਾਂ ਲੋਕਲ ਜੂਰਿਸਡਿਕਸ਼ਨ ਜਿਹੜੀ ਪੁਲਿਸ ਹੈਗੀ ਹੈ, ਜੇ ਸਰੀ ਤੋਂ ਫੋਨ ਆਉਂਦਾ ਤਾਂ ਸਰੀ ਪੁਲਿਸ ਨੂੰ ਵੀ ਅਸੀਂ ਇਨਵੋਲਵ ਕਰਦੇ ਹਾਂ, ਜੇ ਐਬਸਫੋਰਡ ਤੋਂ ਫੋਨ ਆਉਂਦਾ ਤਾਂ ਐਬਸਫੋਰਡ ਪੁਲਿਸ ਨੂੰ ਵੀ ਇਨਵੋਲਵ ਕੀਤਾ ਜਾਂਦਾ। ਇਹ ਜਿਹੜੇ ਦੋ ਪ੍ਰੋਗਰਾਮ ਹੈਗੇ ਆ ਸਟਾਰਟ ਕੀਤੇ ਗਏ ਆ, ਔਰ ਤੁਸੀਂ ਸਾਨੂੰ ਨੰਬਰ ਜਿਹੜਾ ਹੈਗਾ ਮੈਂ ਤੁਹਾਨੂੰ ਛੱਡ ਦਿੰਦਾ ਕਿ 604-897-6023 'ਤੇ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹਾਂ। ਸਰਾਜ ਸਾਹਿਬ, ਜਿਸ ਤਰ੍ਹਾਂ ਬਹੁਤ ਵਧੀਆ ਪ੍ਰੋਗਰਾਮ ਨੇ, ਆਮ ਤੌਰ 'ਤੇ ਲੋਕ ਜਦੋਂ ਰਸਤਿਆਂ ਤੋਂ ਭਟਕਦੇ ਆ ਉਹਨਾਂ ਨੂੰ ਫਿਊਚਰ ਨਹੀਂ ਨਜ਼ਰ ਆ ਰਿਹਾ ਹੁੰਦਾ, ਭਵਿੱਖ ਦਾ ਪਤਾ ਨਹੀਂ ਹੁੰਦਾ, ਧੁੰਦਲਾ ਨਜ਼ਰ ਆਉਂਦਾ, ਅਤੇ ਫਿਰ ਉਹ ਸੋਚਦੇ ਆ ਜਿੱਧਰ ਉਹਨਾਂ ਨੂੰ ਚੱਕਾ ਚੌਂਦ ਨਜ਼ਰ ਆਉਂਦੀ ਆ ਉਹ ਉੱਧਰ ਨੂੰ ਦੌੜਨ ਦੀ ਕੋਸ਼ਿਸ਼ ਕਰਦੇ ਆ, ਭਾਵੇਂ ਉਹ ਅੱਗੇ ਪਤਾ ਨਹੀਂ ਖੂਹ ਹੈ ਜਾਂ ਖਾਤਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ, ਉਹ ਖਾਤੇ ਵਿੱਚ ਡਿੱਗ ਡਿੱਗ ਕੇ ਬਹੁਤ ਸਾਰੀਆਂ ਜਾਨਾਂ, ਸੈਂਕੜੇ ਨੌਜਵਾਨ ਬਿਲਕੁਲ ਉਸ ਉਮਰ 'ਚ ਚਲੇ ਗਏ ਜਦੋਂ ਮਾਂ ਜਾਂ ਭੈਣਾਂ ਜਾਂ ਘਰ ਦੇ ਪਰਿਵਾਰਕ ਮੈਂਬਰ ਸੋਚਦੇ ਸਨ ਕਿ ਉਹਨਾਂ ਨੂੰ ਘੋੜੀ ਚੜ੍ਹਾਉਣਾ, ਬਹੁਤ ਸਾਰੇ ਘੋੜੀ ਚੜ੍ਹੇ ਅਤੇ ਕੁਝ ਮਹੀਨਿਆਂ ਬਾਅਦ ਇਸ ਦੁਨੀਆਂ ਨੂੰ ਅਲਵਿਦਾ ਆ ਗਏ। ਹੁਣ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਾ ਰਹੇ ਹੋ 18 ਮਾਰਚ ਨੂੰ, ਇਸ ਦੇ ਵਿੱਚ ਤੁਸੀਂ ਦੱਸ ਰਹੇ ਹੋ ਕਿ ਯੂਥ ਕਾਫ਼ੀ ਵੱਡੀ ਗਿਣਤੀ ਵਿੱਚ ਜਿਹੜੀਆਂ ਮੀਟਿੰਗਸ ਤੁਸੀਂ ਕਰ ਚੁੱਕੇ ਉਸ ਦੇ ਵਿੱਚ ਇਨਵੋਲਵ ਹੈ, ਤੁਸੀਂ ਦੱਸ ਰਹੇ ਹੋ ਕਿ ਯੂਥ ਸਰਪ੍ਰਾਈਜ਼ ਦੇਣਾ ਚਾਹੁੰਦਾ, ਪਤਾ ਨਹੀਂ ਉੱਥੇ ਕੀ ਲੈ ਕੇ ਆਵੇਗਾ, ਪਰ ਹੁਣ ਜੇ ਮੰਨ ਲਓ ਇਹ ਤੁਹਾਡਾ ਫੋਰਮ ਜਿਹੋ ਜਿਹਾ ਵੀ ਰਹਿੰਦਾ, ਇਸ ਤੋਂ ਬਾਅਦ ਕੀ ਪਲੈਨਿੰਗ ਹੈ ਗੁਰਦੁਆਰਾ ਸਾਹਿਬ ਦੀ, ਕੀ ਸੁਸਾਇਟੀ ਦੀ ਪਲੈਨਿੰਗ ਹੈ, ਕਿ ਇਸ ਉੱਤੇ ਲਗਾਤਾਰ ਕੰਮ ਹੁੰਦਾ ਜਾਏਗਾ ਜਾਂ ਇਹ ਫੋਰਮ ਕਰ ਲਿਆ ਸਫਲ ਹੁੰਦਾ ਅਸਫਲ ਹੁੰਦਾ ਬਸ ਸਾਡਾ ਕੰਮ ਇੱਥੇ ਤੱਕ ਸੀਮਿਤ ਸੀ?
हाँ जी, 4 मार्च वाली मीटिंग तो विचों एक जी चीज़ उपजी आ उहदी मैनूं खुशी भी हैगी आ कि हुण असीं एब्सफोर्ड यूथ अवेयरनैस जी टीम आ उह साडी इक बन रही आ। उहदे विच असीं सद्दा पत्ता दित्ता मापे आउण, यूथ आउण, साडे असीं वख वख डिपार्टमेंट्स जिहड़े आ वख गवर्नमेंट्स हैगीआं, प्रोविंशियल आ, फैडरल, जिहड़े उहनां दे नुमाइंदे बकायदा एज ए नुमाइंदे साडे विच होण, ताकि इह जिहा सिलसिला गल्लबात दा चलदा रहे की साड़ियाँ प्राप्तियां हो रही ने, कितने सानू होर काम करने की लोड़ आ। सो उहदे वास्ते एक तो टीम क्रिएट हो गई आते उस दिन इंट्रोड्यूस करावांगे आपां होर भी जिहड़े जिहड़े कंसर्न ने साडे नाल जुड़न दा, क्योंकि भाईचारे का काम आ इह। एक फिर मैं दोहरा देवां, ना तो कल्ला एज इंडिविजुअल मैं ना कल्ला मैं कर सकदा, ना एक कल्ली कल्ली दा दरबार संस्था कल्ली कर सकती आ, असीं सारे मिल के ही इह। वेखो जदों भी एक पासे ध्रुव तारे वांगू साडी कम्यूनिटी चमक रही आ, किन्नी किन्नी प्राप्तियां कीतियां, किन्ने कीर्तिमान स्थापित किए ने, और दूजे बने यहो जी जी घटनावां होंदियां, मेरे नामां दा किन्नू को पता होगा, साडे नां दा किन्ने नू पता होगा, पर जदों घटना वापरदी आ सब नू पता लगदा। उते समुचे भाईचारे नू ही नमोशी दा सामना करना पैंदा कि एक बने असीं किन्ने उपर जा रहे, दूजे बने कुछ कु साडे, और ये भी ज़्यादा बच्चे नहीं है, बहुत चंगा हो रहा, कुछ कु बच्चे ने और वह भी बच्चे ने साडे बच्चे आ, और उन्होंने गल दे नाल लाइए, ये साडा फर्ज बनता। तो एक बेनती ने यह भी करना चाहता, कहिंदे सच्चे मार्ग चलदिआं उस्तत करे जहान, ते जदों ये बच्चे साडे चंगे मार्ग ते चल जाणगे, आप नूं सुख आ, परिवार नूं, भाईचारे नूं, उस शहर नूं, सो हरेक पासे सन्मान ही सन्मान है, इज्जत माण आ। खुशी साहब, तुसीं वी इह गल कदे महसूस करदे हो जिस तरह सराय साहब हुण कह रहे ने, असीं कीर्तिमान बहुत स्थापित कीते ने, हर थां ते झंडे गड्डे, जदों असीं इहनां मुल्कां विच आए सी, असीं कम्म करन वास्ते आए सी, अज कम्म दे रहे हां, पर इस दे बावजूद किते कोई माड़ी घटना वापर जांदी है, असी सुरखियां जदों कीर्तिमान स्थापित करते हैं उदों घट बनदियां ने, जदों कितें कोई अणसुखावीं घटना कोई वापर जाती है, खास करके साडे भाईचारे नाल संबंधित कोई नौजवान उस दे विच इनवॉल्व होंदा है, तो बहुत वड्डे पैमाने ते उछाली जाती है, तुहानूं लगदा है जां नहीं? देखो पहला तो सिस्टम नूं चेंज नहीं कर सकते आपां, मैं नहीं सोचता कि मेरी जॉब है कि मैं सिस्टम नूं चेंज करा कि किस तरह सानूं प्रोजेक्ट किया जाता, पर यह गल की एक सच्चाई हैगी, और ये अंकड़े दसदे है कि गैंग्स दे विच पंजाबी मुंडे कुड़ियां दी जिहड़ी शमूलीयत हैगी है, कुड़ियां भी काफ़ी ने जी, उन्हां दोनों की शमूलीयत जिहड़ी है साडी पॉपुलेशन दे हिसाब नाल ज़्यादा। अच्छा जी, ये हुण अंकड़िया ने सिद्ध करता, ये आपां हुण किसी ते दूषण नहीं ला सकते कि सानू गलत तरीके नाल प्रोजेक्ट करदे आ जां साडे ते ज़्यादा दूषण लाउंदे आ, ये हुण अंकड़े दस रहे आ, और मैं रिसर्च बेस फैक्ट दस रहा, मैं भी इस कम्यूनिटी का हिस्सा, मैनूं शर्म आ रही है गल कहण लगे, पर यह हो रहा। खोटा पैसा अपना बाणी नूं की दोष, और ये भी इन्हां ने गल सही की कि साडे भाईचारे दे विच बहुत ज़्यादा वड्डे पद्धर ते चंगे काम भी हो रहे हैं, सो वह भी सानू याद रखने चाहिए है। पर इस फॉरम की जो आप गल करिए, एक घाट मैनू पुराने दूसरे फॉरम्स से वर्कशॉप लगी है पहला जी होंगे रहे हैं, वह इसी कि जेड़े माँ बाप के बच्चे छोटे आ जे वह नहीं आते, उन्होंने लगता कि गैंग की गल हो रही है, बहुत वड्डे गैंगस्टर्स बेकन ब्रदर्स हेल्थ एंजल्स की गल होनी है, बी सी की गैंग यूनिट जी इनवॉल्व हैगी है, साढ़ा उत्थे कोई काम नहीं है, साढ़े बच्चे छोटे है, और उही माँ बाप फिर जिहड़े जिवें साइकिल चलता हुंदा, पंजां सालां बाद फिर उन्हां दे जिहड़े बच्चे है उधर नूं तुरन लग पैंदे आ, फिर वो बोट जिहड़ी मिस कर जांदे या मौका गवा देंदे आ, जदों कि उन्हां नूं सीखना चाहिदा सी कि किस तरीके नाल असीं इन चीज़ां नूं हैंडल करना। सो मैं सारयां नूं यही कहूँगा कि जिहड़ा जे बच्चे भी छोटे भी हैगे चाहे वो माँ बाप भी उत्थे जरूर पहुँचण, क्योंकि प्रिवेंशन की गल होनी है उत्थे, ना कि कल्ली एग्जिटिंग की गल होनी सी, प्रिवेंशन ते ज़्यादा जोर देना। यह कोई फॉर्म किसी ते दोष लाने नूं नहीं किया जा रहा, या कम्यूनिटी ते दोष लाना कि माँ बाप नहीं काम करते, मैं इस गल च बिल्कुल विश्वास नहीं करता, हर माँ बाप चाहता कि उहदा बच्चा चंगे काम लगे, मैनू हजे तक कोई माँ बाप यहोजा नहीं मिला जो चाहता कि मेरा बच्चा विगड़ के मारिया जाए, बहुत घट गिनती के एक दो परिवार होणगे जिहड़े इस काम च आप भी लगे हुए तो उन्होंने बच्चे भी लगे हुए हैं, पर ज़्यादा तौर पर सारे परिवार चाहते कि साडे बच्चे सक्सैसफुल होण, यूनीवर्सिटी जाण, मापे ढिडा तो रो रहे अंदरों अंदर, सो मैं चाहता कि सारे वो मापे भी आने जिन्हों प्रॉब्लम्स है, और वो भी आने जिन्होंने कोई प्रॉब्लम नहीं हैगी हजे, ताकि उन्होंने घर से प्रॉब्लम ना आए जी। अखीर दे विच अपने कोले मिनट डेढ़ मिनट का समय, तुसी जिहड़े दर्शक इस वक्त प्राइम एशिया टैलीविजन के जरिए तुहानूं वेख रहे हो, उन्होंने की कहना चाहते हो इस फोरम के मुताबिक? हाँ जी, यह समुचा भाईचारे का काम आ, असीं मिल के सारे ही सारा कुछ कर सकते, सारे बेनती आ अपने तन मन धन के नाल सहयोग दिओ, उस दिन पहुँचो, यही हाथ जोड़ के बेनती है जी। सो एक बार जाते जाते समा तो स्थान जरूर दस दी। हाँ जी, मोड स्कूल है अब सोड़ के
ਉੱਥੇ ਜ਼ਰੂਰ 4:30 ਵਜੇ ਦਰਵਾਜ਼ੇ ਖੁੱਲ੍ਹ ਜਾਣੇ ਨੇ ਅਤੇ 5 ਵਜੇ ਤੋਂ ਲੈ ਕੇ ਅਤੇ 8 ਵਜੇ ਤੱਕ ਚੱਲੂਗਾ। ਵਿੱਚ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਛੋਟੇ ਬੱਚਿਆਂ ਦੀ ਬੇਬੀ ਸਿਟਿੰਗ ਦਾ ਪ੍ਰਬੰਧ ਕੀਤਾ ਹੋਇਆ। ਤੁਸੀਂ ਸਾਰੇ ਜ਼ਰੂਰ ਪਹੁੰਚਿਓ, ਇਹ ਆਪਣਾ ਸਾਡਾ ਆਪ ਦਾ ਕੰਮ ਹੈ, ਘਰ ਦਾ ਕੰਮ ਹੈ ਜੀ। ਖੁਸ਼ ਸਾਹਿਬ, ਅਖੀਰ ਦੇ ਵਿੱਚ ਕਿਉਂਕਿ ਤੁਸੀਂ ਇਸ ਵਕਤ ਇਸ ਮੁਹਿੰਮ ਦੇ ਵਿੱਚ ਉਚੇਚੇ ਤੌਰ 'ਤੇ ਕਾਫੀ ਹੰਭਲਾ ਮਾਰ ਰਹੇ ਹੋ ਤਾਂ ਕਿ ਕਿਸੇ ਦੀ ਜਾਨ ਨਾ ਜਾਵੇ, ਜਾਨ ਬਚਾਉਣ ਦੀਆਂ ਗੱਲਾਂ, ਫਿਰ ਵੀ ਕਈ ਵਾਰੀ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਵਾਪਰ ਰਹੀਆਂ ਨੇ। ਇਸ ਫੋਰਮ ਦੇ ਲਈ ਅਤੇ ਜਿਹੜੇ ਬੱਚੇ ਲਗਭਗ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋ ਚੁੱਕੇ ਆ, ਉਹਨਾਂ ਵਾਸਤੇ ਉਹਨਾਂ ਦੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਦੇਖੋ, ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੇ ਬੱਚੇ ਛੋਟੇ ਆ ਚਾਹੇ ਵੱਡੇ ਆ ਚਾਹੇ 12 ਸਾਲ ਦੇ, ਉਹ ਉੱਥੇ ਪਹੁੰਚਣ ਤਾਂ ਇਨਫੋਰਮੇਸ਼ਨ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਉਹ ਲੈ ਕੇ ਜਾਣ। ਮੇਰਾ ਇਹ ਆਪਣੇ ਆਪਣਾ ਵਾਅਦਾ ਕੀਤਾ ਹੋਇਆ ਕਿ ਜਿੰਨਾ ਚਿਕਰ ਅਸੀਂ ਗੈਂਗ ਅਵੇਅਰਨੈਸ ਦੀ ਜਿਹੜੀ ਇਨਫੋਰਮੇਸ਼ਨ ਮੈਂ ਘਰ ਘਰ ਨਹੀਂ ਪਹੁੰਚਾ ਦਿੰਦਾ, ਮੈਂ ਟਿੱਕੇ ਨਹੀਂ ਬਹਿਣਾ, ਮੈਂ ਕੰਮ ਕਰਦੇ ਰਹਿਣਾ, ਆਪਣੇ ਧਿਰ ਦੇ ਵਿੱਚ ਲਾ ਕੇ ਕੰਮ ਕਰਦੇ ਰਹਿਣਾ। ਸੋ ਮੈਨੂੰ ਕੋਈ ਸ਼ਾਬਾਸ਼ ਦੀ ਲੋੜ ਨਹੀਂ ਹੈਗੀ, ਸਿਰਫ ਆਪਾਂ, ਪਰ ਮੈਨੂੰ ਹੋਰ ਸਾਥ ਜ਼ਰੂਰ ਚਾਹੀਦਾ। ਔਰ ਇਹ ਵੀ ਜ਼ਰੂਰੀ ਹੈ ਕਿ ਕਮਿਊਨਿਟੀ ਹੁਣ ਕਾਫੀ ਸਾਥ ਦੇ ਰਹੀ ਹੈ, ਮੈਸੇਜ ਕਰ ਰਹੀ ਹੈ, ਫੋਨ ਕਰ ਰਹੀ ਹੈ, ਔਰ ਇਹ ਗੱਲ ਨੂੰ ਆਪਾਂ ਜਾਰੀ ਰੱਖਣਾ। ਸਿਰਫ ਇਹ ਕੰਮ ਉਦੋਂ ਹੀ ਨਹੀਂ ਕਰਨੇ ਕਿ ਜਦੋਂ ਕੋਈ ਮਾਰਿਆ ਜਾਂਦਾ, ਇਹ ਕੋਸ਼ਿਸ਼ ਰਹੂਗੀ ਕਿ ਇਹ ਆਪਾਂ ਲਗਾਤਾਰ ਇਹੋ ਜਿਹੇ ਫੋਰਮਸ ਚਾਹੇ ਛੋਟੇ ਪੱਧਰ 'ਤੇ ਕਰੀਏ, ਇਹ ਕਰਦੇ ਰਹੀਏ ਤਾਂ ਕਿ ਬੱਚੇ ਜਿਹੜੇ ਇਸ ਪਾਸੇ ਜਾਣ ਤੋਂ ਬਚਾਏ ਜਾ ਸਕਣ। ਖੁਸ਼ਾ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਸਰਾਜ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਅਤੇ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਦੋਵਾਂ ਦੇ ਨਾਲ। ਥੈਂਕ ਯੂ ਸਰ। ਦੋਸਤੋ, ਇਹ ਸਨ ਸਰਜਨ ਜੈ ਖੋਸਾ ਅਤੇ ਗੁਰਦੁਆਰਾ ਕਲਗੀਧਰ ਦਰਬਾਰ ਦੇ ਪ੍ਰਧਾਨ ਸਰਬਜੀਤ ਸਰਾਏ, ਜਿਨ੍ਹਾਂ ਦੇ ਨਾਲ ਉਮੀਦ ਕਰ ਰਿਹਾ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਏਗੀ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਅਦਾਰਾ ਪ੍ਰਾਈਮ ਏਸ਼ੀਆ ਵੱਲੋਂ ਇਸ ਫੋਰਮ ਦੇ ਵਿੱਚ 18 ਮਾਰਚ ਨੂੰ ਐਬਰਸਪੋਰਟ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਓ। ਜਿੱਥੋਂ ਕਿਤੋਂ ਦੂਰੋਂ ਨੇੜਿਓਂ ਤੁਸੀਂ ਆ ਸਕਦੇ ਹੋ, ਜ਼ਰੂਰ ਆਇਓ, ਕਿਉਂਕਿ ਤੁਹਾਨੂੰ ਮਿਲੀ ਜਾਣਕਾਰੀ ਅੱਗੇ ਵੰਡੀ ਜਾ ਸਕਦੀ ਹੈ ਅਤੇ ਕਿਸੇ ਨਾ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਉਹ ਸਹਾਇਕ ਸਿੱਧ ਹੋ ਸਕਦੀ ਹੈ। ਅੱਜ ਦੇ ਪ੍ਰੋਗਰਾਮ ਦੀ ਸਮੇਂ ਦੀ ਇੱਥੇ ਹੀ ਸਮਾਪਤੀ ਹੋਣ ਜਾ ਰਹੀ ਹੈ। ਜਾਣ ਤੋਂ ਪਹਿਲਾਂ ਆਖਾਂਗਾ ਕਿ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ। ਕੱਲ੍ਹ ਫਿਰ ਕਿਸੇ ਨਵੇਂ ਅਤੇ ਨਵੇਕਲੇ ਪ੍ਰੋਗਰਾਮ ਨਾਲ ਮੁੜ ਹਾਜ਼ਰ ਹੋਵਾਂਗਾ। ਉਦੋਂ ਤੱਕ ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ।